चंगा रब दा राह दिखलाया मजबा ने, चंगा रब दा राह दिखलाया मजबा ने, जग नू भंबल भूसे पाया मजबा ने, अवल अल्ला इको नूर उपाया सी, इस मगरों सौ चंद चढ़ाया मजबा ने, मानस की इक जात पछाने कौन भला, सब दे अखी कट्टा पाया मजबा ने, नानक तेरी तेरह तेरह कौन सुरे, मैं मेरी दा शोर मचाया मजबा ने, नानक तेरी तेरह तेरह कौन सुने, मैं मेरी दा शोर मचाया मजबा ने। बहुत ही वधिया इन्हां लाइनां नाल मैं हाजिर हाँ जी। ये उल्फत बाजवा साहब दी लाइनां ने, पाकिस्तानी शायर हैगे ने, बहुत ही डूंगियां लाइनां ने, मजबा ते व्यंग कसदियां। अक्सर कहिंदे वी मजब नहीं सिखाता आपस में वैर रखना, पर अजकल दी गल करिए तां मजहब दा वो मायना नहीं रहा जो पहला हुंदा सी। काफ़ी हद तक मजहब दे विच, धर्म दे विच असीं कह लईए तां राजनीति आ की आ, उहदा करके काफ़ी कुछ बदल गया। सो मैं उल्फत बाजवा साहब दियां इन्हां लाइनां दे नाल हाजिर हाँ जी। जगतार सिंह जग्गी, सब तो पहला जस पंजाबी देखण वाले ते पंजाबी माँ बोली नूं प्यार करन वाले प्यारे प्यारे पंजाबियों नूं मेरे वल्लों हमेशा दी तरह प्यार भरी सति श्री अकाल, नमस्कार, अदाब, सलाम, हैलो हाय ते नाल दी नाल बहुत बहुत निघा स्वागत अज दे इस लाइव शो दे विच। लाइव शो की गल करिए तां अक्सर आपां कोई ना कोई विशा लैके चलदे आं ते नाल दी नाल अज दे दिन की गल करिए, थोड़े सोशल विषयां की गल करी दी आ, पर अज दा प्रोग्राम थोड़ा जिहा हटके होएगा। वैसे मैं इहो जिहे विशे नूं छेती छेती हत्थ पाउंदा नहीं हुंदा, सियाणे कहिंदे वी जिन्नी क सोच है, जिन्नी क अकल है, जां जिन्नी क जानकारी है, उहदे हिसाब नाल ही हत्थ पाउणा चाहीदा। चलो गल्लां गुल्लां थोड़े नाल मार लई दियां, पर अज दा विशा इक वक्खरा विशा जी। मतलब असीं अक्सर गल करी दी है कि सिक्के दे दो पहलू हुंदे आ, पर अज दे विशे दे विच कई पहलू ने। अक्सर साढ़े सामने जिहड़ा सिक्के दा पहलू हुंदा ते असीं उही देखदे हां वी ये चीज़ आ हैगी आ, ते लगभग वो सच्ची लगती है जां सच्ची हुंदी आ, पर कई चीज़ां दे विच कई वारी कुछ होर हुंदा। हर बंदे दी आपो अपनी सोचनी हुंदी है, घर दे विच पंज मैंबर आ, उहनां दी पंजां दी राय, पंजां दी सोच अलग अलग हो सकती है, ते असीं तां फिर बहुत वड्डा अदारा, बहुत वड्डे लोक साढ़े नाल जुड़दे जस पंजाबी दे, क्योंकि अज का विशा जिहड़ा थोड़ा वक्री किस्म दा, इस करके कि असीं धार्मिक भी कह सकते हैं, समाजिक भी कह सकते हैं, कानूनी भी कह सकते हैं। दूजा मेरा ये विशा रखण दा कारण एक होर भी हैगा कि तुसीं टैलीविजन ते अखबारां च खबरां च पढ़ते हो, सुन रहे हो, देखते हो भी आह चीज़ होगी, आह चीज़ होगी, आह चीज़ होगी, तो पर तुहाडे जिहड़े अपने विचार ने, साडे दर्शकां दी मैं खास तौर पर गल करदा, लखां पंजाबी जिहड़े नाल जुड़दे ने, उन्हां दे अपने विचार जां तां अंदर ही सिमट के रह जांदे आ, या फिर तुसीं घरदिआं नाल माड़ी जी गल कर ली वी आह देखो जी आह हो गया, ये ऐ नहीं होना चाहिए सी, ऐ होना चाहिए सी। वध तों वध यह हो गया भी तुसीं दो चार बजुर्ग कितने मिल गए, जो चार कितने दोस्त मित्र मिल गए, जो कम ते कितने गए हो, तो उत्थे ही वो गल डिस्कस कर ली भी नहीं नहीं आह गल इदां होई यार, इदां नहीं चाहिए सी, इदां चाहिए सी। जां फिर हद गुरद्वारा साहिब जाने हो, उत्थे जदों कोई दो चार मिलते ने गलबात करन वाले समाप्ति तो बाद, तो उदों गलबात कर लेंदे ने भी आ यार आह गल देखी सी, सुनी सी, पढ़ी सी टीवी ते, तो ये इदां सी ते इदां होनी चाहिए सी। अज का मेरा कारण यह भी है विशा रखने का कि तुहाडे विचार जिहड़े पूरी दुनिया तक पहुँचने बहुत जरूरी ने। जे असीं डिबेट की गल करिए, तुसीं साडे टू द पॉइंट प्रोग्राम दे विच देखिया, बैठे सीगे कुछ सारे जणे बैठे सी, आपो अपना सब ने दस्या, आपो अपने विचार सब ने दसे, किसी ने कुछ किया, किसी ने कुछ किया, पर वह भी तुसीं चार बंदे सी, जे चौं दे विचारां नाल सहमत, सारे बंदे नहीं हो सकते, कोई एक बंदे दे विचार नाल सहमत होणगे, दूजे दे होणगे, तीजे दे, कुछ चौथे। सो यह भी मेरा एक कारण है जी बहुत वड्डा अज का, यह विशा रखण का विशा खास तौर पर साढ़े नाल जुड़िया होया, साड़ी कम्यूनिटी के नाल जुड़िया होया, इस करके भी रखना बनता भी सी। अक्सर असी सिखा की पछाण की गल करते हैं, सिखा की पछाण वास्ते बहुत कुछ किया, बहुत संस्थावां ने बहुत कुछ किया, वो वक्री गल है भी साड़ियाँ जिहड़ियां मेन संस्थावां हैगियां उन्होंने कुछ नहीं किया, लेकिन आम संस्थावां ने पूरी दुनिया के झंडे गड्ढे आ सिखा की पछाण जिहड़ी बनाई है, तो नाल दी नाल बहुत सारिया कंट्रावर्सीज भी होंदियां रहियां घट गिणती, तो इतने फ्रिजनोच भी कई जगह होया, कोई सरदार जी जा रहे ने किसी ने आके उन्होंने किसी तो जानों ही मारता, किसी के हमला करके चल गया, किसी कुछ करके चले, किसी कुछ करके चले गए, ये असी अक्सर ये जिक्र गल करते रही है। तो अज आस्ट्रेलिया की घटना, वैसे साडे दर्शक समझ गए होंगे जो मैं गल की टू द पॉइंट की, वो की विशा सी। आस्ट्रेलिया जी 6 मई को घटना वापरी है जी,
न्यू साउथ वेल्स जिहड़ी स्टेट पैंदी है उत्थे जिहड़ा ग्लेनवुड स्कूल हैगा हाई स्कूल एक उत्थे घटना वापरी। मैं थोड़ा जिहा संखेप दे विच दस दिंदा, पता ही होगा दर्शकों घटना की वापरी है। भी बच्चा सरदार सी, नौवीं क्लास पढ़ता सी, तो मतलब 14-15 साल का तो होएगा, ज़्यादा नहीं तो 14-15 साल का मुंडा मुठ मुछ खट गभरू असी कह दें, माड़ी मोटी दाड़ी दूड़ी फुटती हो सकती है। उन्हूं किसी ने व्यंग कसया जिमें कि अक्सर हुंदा है, अलग एक कला उत्थे ही नहीं, आस्ट्रेलिया नहीं, भारत में भी बहुत हुंदा सी, पंजाब ही बड़ा हुंदा सी, पंजाब असी उस गल नूं गौलदे नहीं। उन्हें कुछ कहा तो उन्हें मुंडे ने कृपान कढ के उहदे ढिड च मारी, कहिंदे वो हस्पताल सीगा तो उदा चलो चंगी गल ये है भी बचा हो गया। हुण इत्थे उदू बाद स्कूल ने बैन करती, तुसीं कृपान पा के स्कूल दे विच नहीं जा सकते, चाहे वह बच्चा चाहे वह टीचर चाहे कोई भी हैगा। उत्तों बाद असी ये चीज़ सारे कह रहे हैं, असी भी कह रहे हैं, श्रोमणी कमेटी बीबी जगीर कौर भी कह रही है, सारे कह रहे भी यह सरकार ने बहुत माड़ा फैसला किया, हालांकि उन्होंने अस्थाई रूप से किया। हजे ये भी हो सकता फैसला तो लिया होया भी जेडे मुंडे के घर वाले, दूजे मुंडे के घर वाले जिहदे बजी है उन्होंने धार्मिक चिन्हों का सत्कार नहीं होएगा, दूसरे धर्म का नहीं सत्कार होएगा, तो उन्होंने ठंडे करने वास्ते भी हो सकता उन्होंने ये फैसला लिया होवे। तो हुण ये है कि असी सारे कहिंदे भी ये पाबंदी जिहड़ी आ ये नहीं लाउणी चाहीदी, सरकार नूं कानून वापस लैना चाहिए, या साडे बहुत सारे लीडर ये भी कह रहे हैं कि सरकार नूं चाहीदा सी कि पहलां सिख जथेबंदियां नाल डिस्कस कर लैंदे। सो सारे ही पहलू ने जी, एक तो पहलू यह है कि साड़ी जिहड़ी पछाण हैगी, असी जिहड़ी गल करदे सिक्खी सरूप की गल करिए, सिक्खी सरूप दे विच कृपान का खास स्थान हैगा। दूजी गल ये करिए भी जिहदे वजी आ तो जे वह बंदा मर मुर जाता, बच्चा मर मुर जाता, तो फिर किहदी मां नूं मासी कहना सीगा। तीजी गल ये आ जाती है भी की असी बाहरले मुल्कां च आ के कानून सानू इस तरह उन्हां दे फॉलो करने पैने ही आ जां करने चाहीदे आ। दूजी एक गल होर भी मैं देखी सी, असी अपनी गल करदा सारिया दे विचों मैं गल करदा, मैं चलो नहीं अमृतपान किया वक्री गल है, लेकिन सत्कार धर्म का पूरा, सारे धर्म का ही सत्कार करते हैं। तो एक ये भी असी देखिया अक्सर के चलो ये मैं किसी किंतु परंतु नहीं करता, मैं गल नूं धर्म वाले पासे नहीं लैके जाना चाहता, मैं गल नूं एक जनरल दे तौर पर भी ये की हल हो सकते की नहीं हो सकते उहदी आपां गल करनी है, सारे पहलू तुहाडे नाल सांझे करने हैं। भी ये जिहड़ी कृपान हैगी आ असी पाउने आ, सारे बहुत सारे लोग बहुत सत्कार दे नाल पाउंदे ने, बहुत ज़्यादा सत्कार दे नाल पाउंदे ने, पर कई वड्डे लोगों ना मेरा वाह वास्ता पे वड्डे लोगों ना भी जदों तकालां नूं रोटी रोटी खानी हुंदी उदों ला के किली ते टंगे भी मैं देखे ने गात्रे, असी कुछ कर नहीं सकते, असी कुछ कह नहीं सकते। वो वड्डे लोगों की गल करदा मैं, वड्डे पोलीटिकल लोगों की मैं गल करदा। चलो आपां उधरले पासे नहीं जाणा, आपां तुहाडे जिहड़ी गल करनी है कि इहदे विच किहड़े किहड़े पहलू ने, धार्मिक भी आ गया, समाजिक भी आ गया, कानून भी आ गया। जे कानून दी मन्नीए तां कानून ਤਾਂ ਜਿਹੜਾ ਹੈਗਾ ਕਾਨੂੰਨ ਉਹ ਸਾਰਿਆਂ ਵਾਸਤੇ ਬਰਾਬਰ ਹੁੰਦਾ। ਹੁਣ ਜੇ ਅਸੀਂ ਦੂਜੀ ਕਮਿਊਨਿਟੀ ਦੀ ਗੱਲ ਮੰਨੀਏ ਜਿਨ੍ਹਾਂ ਦੇ ਬੱਚੀ ਹੈ, ਜੇ ਚਾਹੇ ਉਹ ਦੂਜਾ ਇੱਕ ਪੱਖ, ਤਾਂ ਇਹ ਵੀ ਹੈਗਾ ਵੀ ਜਦੋਂ ਬੱਚੇ ਨੂੰ ਗੁੱਸਾ ਹੈ, ਜਦੋਂ ਕੋਈ ਉੱਤੇ ਵਿਅੰਗ ਕਰੂਗਾ, ਬਾਰ ਬਾਰ ਉਹਨੂੰ ਪੁਸ਼ ਕਰੂਗਾ, ਬਾਰ ਬਾਰ ਉਹਨੂੰ ਫੋਰਸ ਕਰੂਗਾ, ਤਾਂ ਉਹਦੇ ਹੱਥ ਜ਼ਰੂਰੀ ਨਹੀਂ, ਜੇ ਉਹਨਾਂ ਦੇ ਉਹਦੇ ਗਾਤਰਾ ਪਾਇਆ ਸੀ ਤਾਂ ਉਹਨੇ ਗਾਤਰਾ ਮਾਰਤਾ, ਠੀਕ ਹੈ, ਉਹਦੇ ਹੱਥ 'ਚ ਕੁਛ ਵੀ ਆਉਂਦਾ ਉਹ ਮਾਰ ਸਕਦਾ ਸੀ, ਇੱਟ ਪਈ ਨੇੜੇ ਉਹ ਵੀ ਚੱਕ ਕੇ ਸਿਰ 'ਚ ਮਾਰ ਸਕਦਾ ਸੀ, ਉਹਦੇ ਪੈੱਨ ਉਹਦੇ ਕੋਲ ਹੈਗਾ ਤਾਂ ਪੈੱਨ ਵੀ ਉਹਦੇ ਢਿੱਡ 'ਚ ਮਾਰ ਸਕਦਾ ਸੀ, ਇਹ ਇੱਕ ਇਹ ਫੀਲਿੰਗ ਇੱਕ ਅਲੱਗ ਹੈਗੀ ਆ। ਪਰ ਤੁਹਾਡੇ ਇਹਦੇ ਬਾਰੇ ਕੀ ਵਿਚਾਰ ਨੇ, ਤੁਸੀਂ ਸਾਰੇ ਕੋਲ ਦੇਖਿਆ ਸੁਣਿਆ, ਇਹ ਅੱਜ ਕੱਲ੍ਹਾਂ ਤੁਹਾਡੀਆਂ ਲਵਾਂਗੇ, ਥੋੜ੍ਹਾ ਜਿਹਾ ਸੰਜੀਦਾ ਵਿਸ਼ਾ ਹੈਗਾ, ਜ਼ਰੂਰ ਉਮੀਦ ਕਰਦਾ ਤੁਸੀਂ ਸਿਰੇ ਚੜਾਓਗੇ। ਪਰ ਉਸ ਤੋਂ ਪਹਿਲਾਂ ਆਸਟ੍ਰੇਲੀਆ ਦੇ ਵਿੱਚ ਇਹ ਘਟਨਾ ਵਾਪਰੀ, ਆਸਟ੍ਰੇਲੀਆ ਤੋਂ ਸਾਡੇ ਨਾਲ ਜੁੜੇ ਨੇ ਸਾਡੇ ਮਿੱਤਰ ਰੌਬੀ ਬੈਨੀਪਾਲ, ਅਕਸਰ ਜੁੜਦੇ ਨੇ ਇਹਨਾਂ ਕੋਲੋਂ, ਪਹਿਲਾਂ ਤਾਂ ਉੱਥੇ ਦਾ ਮਾਹੌਲ ਜਾਣਦੇ ਆ ਅਤੇ ਨਾਲ ਦੀ ਨਾਲ ਫਿਰ ਜਾਣਦੇ ਆ ਉਹ ਸਕੂਲ ਦੀ ਕੀ ਸਥਿਤੀ ਹੈ ਅਤੇ ਉੱਥੇ ਦੀਆਂ ਸੰਸਥਾਵਾਂ ਜਿਹੜੀਆਂ ਉਹ ਕੀ ਕਰ ਰਹੀਆਂ ਨੇ। ਰੌਬੀ ਬੈਨੀਪਾਲ ਸਾਹਿਬ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ, ਸਤਿ ਸ਼੍ਰੀ ਅਕਾਲ ਜੀ, ਮਾਫ਼ ਕਰਨਾ ਮੈਂ ਟਾਈਮ ਥੋੜ੍ਹਾ ਜਿਹਾ ਲੰਬਾ ਲੈ ਗਿਆ ਬੋਲਣ ਦੇ ਵਿੱਚ, ਅਤੇ ਹੋਰ ਸੁਣਾਓ ਠੀਕ ਠਾਕ ਪਹਿਲਾਂ ਤਾਂ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਿਲਕੁਲ ਠੀਕ ਠਾਕ ਹੈ ਜੀ, ਜੀ ਚੜ੍ਹਦੀ ਕਲਾ ਦੇ ਵਿੱਚ। ਵਾਹ ਜੀ ਵਾਹ। ਅਤੇ ਅੱਛਾ ਅਸੀਂ ਚਲੋ ਅਸੀਂ ਇਹਨੂੰ ਧਰਮ ਵਾਲੇ ਪਾਸੇ ਨਹੀਂ ਲੈ ਕੇ ਜਾਂਦੇ, ਪਰ ਉਸ ਤੋਂ ਪਹਿਲਾਂ ਅਸੀਂ ਗੱਲ ਜ਼ਰੂਰ ਸਾਡੇ ਦਰਸ਼ਕਾਂ ਵਾਸਤੇ ਜਾਣਨਾ ਚਾਹਾਂਗੇ, ਕੈਨੇਡਾ ਅਮਰੀਕਾ ਵਿੱਚ ਬੈਠੇ ਜਿਹੜੇ ਆ, ਆਸਟ੍ਰੇਲੀਆ ਦੇ ਵਿੱਚ ਉਹਨਾਂ ਦੇ ਰਿਸ਼ਤੇਦਾਰ ਹੋਣਗੇ, ਕੀ ਮਾਹੌਲ ਹੈ ਜੀ ਉੱਥੇ ਕਰੋਨਾ ਦਾ ਪਹਿਲਾਂ ਤੋਂ? ਕਰੋਨਾ ਦਾ ਕਾਫੀ ਵਧੀਆ ਕੰਟਰੋਲ ਕੀਤਾ ਜਾ ਰਿਹਾ ਵਧੀਆ ਤਰੀਕੇ ਦੇ ਨਾਲ। ਕੱਲ ਦੀ ਹੀ ਖਬਰ ਆ, ਇੱਥੇ ਇੱਕ ਜਿਹੜੀ ਇਹਨਾਂ ਨੇ ਮੈਡੀਸਿਨ ਤਿਆਰ ਕੀਤੀ ਹੈ ਜਿਹੜੀ ਥੋੜੇ ਦੇ ਵਾਸਤੇ ਜੀ, ਜਿੱਦਾਂ ਉਹ ਸਪੈਸ਼ਲੀ ਉਹਦੇ ਜਿਹੜੇ ਟ੍ਰਾਇਲ ਨੇਗੇ ਜਾਨਵਰਾਂ ਦੇ ਉੱਪਰ ਹੋ ਗਏ ਨੇ, ਬਟ ਹਿਊਮਨ ਟ੍ਰਾਇਲ ਜਿਹੜੇ ਕਿਊ ਦੇ ਵਿੱਚ ਨੇਗੇ, ਜੇ ਉਹ ਸਟਾਰਟ ਹੋ ਜਾਂਦਾ ਤਾਂ ਫਸਟ ਹਿਊਮਨ ਟ੍ਰਾਇਲ ਕਰਨ ਤੋਂ ਬਾਅਦ ਫਿਰ ਉਹ ਇੰਡੀਅਨ ਕਮਿਊਨਿਟੀ ਦੇ ਵਿੱਚ ਵਲੰਟੀਅਰ ਲੈ ਕੇ ਟ੍ਰਾਇਲ ਕਰਨਾ ਚਾਹੁੰਦੇ ਨੇ। ਤੇ ਉਹਦੇ ਚ ਕੀ ਹੈਗਾ ਕਿ ਜੇ ਇੰਡੀਆ ਤੋਂ ਸਟੂਡੈਂਟ ਆ ਰਹੇ ਨੇ ਜਾਂ ਹੋਰ ਕੰਟਰੀਜ਼ ਤੋਂ ਜਿੱਥੋਂ ਜ਼ਿਆਦਾ ਸਟੂਡੈਂਟਸ ਆ ਰਹੇ ਨੇ, ਜੇ ਇਨਕੇਸ ਇੰਪੈਕਟਡ ਆਉਂਦਾ ਗਾ, ਅਫੈਕਟਡ ਆਉਂਦਾ ਗਾ,
जी ਤਾਂ ਉਹਨੂੰ ਸ਼ਾਰਟ ਟਰਮ ਵਾਸਤੇ ਇਲਾਜ ਕਰਨ ਵਾਸਤੇ ਜਿਹੜਾ ਅਸਥਾਈ ਇਲਾਜ ਕਰਨਾ ਹੈ, ਜਿਹਦੇ ਨਹੀਂ ਹੁੰਦਾ ਕਿ ਸਿਰ ਦੁਖਣ ਲੱਗ ਗਿਆ ਗੋਲੀ ਲੈ ਲਈ ਇੱਕ हाँ जी ਵਾਰੀ, हाँ जी ਤਾਂ ਉਸ ਤਰ੍ਹਾਂ ਦਾ ਜਿਹੜਾ ਇਲਾਜ ਦੀ ਕੋਈ ਜਿਹੜੀ ਨਿਊਜ਼ ਆ ਰਹੀ ਆ ਕੁਈਨਜ਼ਲੈਂਡ ਜਿਹੜੀ ਸਟੇਟ ਦੇ ਵਿੱਚੋਂ जी ਸਰਚ ਹੋਈ ਹੈ, ਤਾਂ ਉਮੀਦ ਆ ਕਿ ਕੁਝ ਚੰਗਾ ਰਿਜ਼ਲਟ ਆਊਗਾ। ਠੀਕ ਹੈ ਜੀ। ਹੋਰ ਚਲੋ, ਪਹਿਲਾਂ ਤਾਂ ਆਪਾਂ ਇਸ ਤੋਂ ਪਹਿਲਾਂ ਕਿ ਵਿਸ਼ੇ ਵਾਲੇ ਪਾਸੇ ਜਾਈਏ, ਤੇ ਮੈਨੂੰ ਲੱਗਦਾ ਤੁਸੀਂ ਵੀ ਅੱਜ ਕੱਲ ਕਾਫੀ ਬਿਜ਼ੀ ਚੱਲ ਰਹੇ ਹੋ। ਹੋਪ ਟੈਕਨੀਕਲ ਹੋਪ ਕਾਲਜ ਤੁਹਾਡਾ ਜਿਹੜਾ ਹੈਗਾ ਕਾਫੀ ਸਰਗਰਮੀਆਂ 'ਚ ਹੈਗਾ, ਹੋਰ ਬ੍ਰਾਂਚਾ ਖੋਲ ਰਹੇ ਹੋ। ਹਾਂਜੀ, ਬਸ ਬਾਬੇ ਦੀ ਕਿਰਪਾ, ਜੀ ਹੋਪ ਸ਼ੁਰੂ ਕੀਤੀ ਹੈ, ਔਰ ਹੋਪ ਜਿਹੜਾ ਇੱਕ ਚਰਚ ਸੀਰੀਜ਼ ਸੀ ਇੱਥੇ, ਚਰਚ ਨੇ ਜਿਹੜੇ ਹੋਪ ਦੇ ਨਾਂ ਦੇ ਉੱਪਰ, ਤੇ ਇੱਕ ਤਾਂ ਉੱਧਰੋਂ ਰਿਲੀਜ਼ ਵੀ ਹੈ, ਤੇ ਮੈਂ ਵੀ ਜਿਹੜੀ ਟ੍ਰੇਨਿੰਗ ਦੇ ਰਿਹਾ ਸੀ ਉਹ ਕਮਿਊਨਿਟੀ ਸਰਵਿਸ ਦੇ ਨਾਲ ਰਿਲੇਟਡ, ਜਿੱਥੇ ਜੁੱਤਾਂ ਨੂੰ ਸੰਭਾਲਦੇ ਆਈ ਸੀਅਰ ਡਿਸੇਬਲ ਪੀਪਲ ਇੱਥੇ, ਤਾਂ ਉਸ ਨੂੰ ਸੰਭਾਲਣ ਵਾਸਤੇ ਜਿਹੜੇ ਸਟੂਡੈਂਟ ਤਿਆਰ ਕੀਤੇ ਜਾਂਦੇ ਨੇ ਜਾਂ ਜਿਹੜਾ ਸਟਾਫ ਤਿਆਰ ਕੀਤਾ ਜਾਂਦਾ, ਉਹਨੂੰ ਜਿਹੜੀ ਇੱਥੇ ਕਰਵਾਉਂਦੇ ਹਾਂ ਇਹਨਾਂ ਕਾਲਜਸ ਦੇ ਵਿੱਚ। 2014 ਦੇ ਵਿੱਚ ਅਸੀਂ ਸ਼ੁਰੂ ਕਰ ਦਿਆਂਗੇ ਐਡੀਲਡ ਦੇ ਵਿੱਚੋਂ, ਤੇ 2018 ਦੇ ਵਿੱਚ ਮੈਲਬਨ ਦੇ ਵਿੱਚ ਬ੍ਰਾਂਚ ਖੋਲੀ ਸੀ, ਤੇ ਹੁਣ 2021 ਦੇ ਵਿੱਚ ਕੁਈਨਜ਼ਲੈਂਡ ਦੇ ਵਿੱਚ ਬ੍ਰਿਸਬਨ ਦੇ ਵਿੱਚ ਬ੍ਰਾਂਚ ਜਿਹੜੀ ਤੀਜੀ ਅਸੀਂ ਐਸਟੈਬਲਿਸ਼ ਕੀਤੀ। ਜੀ ਹੁਣ ਅਸੀਂ ਗੱਲ ਕਰਾਂਗੇ ਰੋਬੀ ਸਾਹਿਬ, ਗੱਲ ਹੋ ਸਕਦਾ ਸਾਡੇ ਕਿਉਂਕਿ ਮੈਂ ਵੀ ਦਾੜ੍ਹੀ ਦੁੜ੍ਹੀ ਕੱਟੀ ਹੈ, ਤੁਸੀਂ ਵੀ ਵਾਲ ਕੱਟੇ ਹੋਏ ਨੇ, ਕੁਛ ਇੱਕ ਦਰਸ਼ਕ ਇਹੋ ਜਿਹੇ ਹੋ ਸਕਦੇ ਜਿਹੜੇ ਸੋਚ ਹੋ ਸਕਦੀ ਉਹਨਾਂ ਦੀ ਕਿ ਸਾਨੂੰ ਇਹ ਗੱਲ ਸ਼ਾਇਦ ਨਹੀਂ ਕਰਨੀ ਚਾਹੀਦੀ, ਪਰ ਗੱਲ ਤਾਂ ਸਾਡੀ ਸਾਰਿਆਂ ਦੀ ਸਾਂਝੀ ਹੈ, ਇਸ ਕਰਕੇ ਸਾਰਿਆਂ ਨੂੰ ਹੀ ਕਰਨੀ ਬਣਦੀ ਹੈ। ਅਤੇ ਕਈ ਗੱਲਾਂ ਜਿਹੜੀਆਂ ਹੁੰਦੀਆਂ ਇਹੋ ਜਿਹੇ ਵਿਸ਼ੇ, ਕਈ ਤਾਂ ਪੰਜਾਬ ਦੀ ਗੱਲ ਹੁੰਦੀ ਹੈ ਤਾਂ ਪੰਜਾਬ ਦੇ ਵਿੱਚ ਰਹਿ ਜਾਂਦੀ ਹੈ, ਕਈ ਕੋਈ ਅਮਰੀਕਾ ਦੀ ਗੱਲ ਹੁੰਦੀ ਹੈ ਅਮਰੀਕਾ 'ਚ ਰਹਿ ਜਾਂਦੀ ਹੈ, ਆਸਟ੍ਰੇਲੀਆ ਦੀ ਗੱਲ ਹੁੰਦੀ ਹੈ ਆਸਟ੍ਰੇਲੀਆ 'ਚ ਰਹਿ ਜਾਂਦੀ ਹੈ, ਜਾਣੀ ਲੋਕਲ ਗੱਲ ਬਣ ਕੇ ਰਹਿ ਜਾਂਦੀ ਹੈ। ਪਰ ਕਈ ਚੀਜ਼ਾਂ, ਕਈ ਵਿਸ਼ੇ ਐਸੇ ਹੁੰਦੇ ਜਿਹੜੇ ਕਿ ਪੂਰੀ ਦੁਨੀਆ ਦੇ ਵਿੱਚ ਉਸ ਗੱਲ ਦੀ ਚਰਚਾ ਹੁੰਦੀ ਹੈ, ਜਿਹੜਾ ਕਿ ਹੁਣ ਆਸਟ੍ਰੇਲੀਆ ਦੇ ਵਿੱਚ ਨਿਊ ਸਾਊਥ ਵੇਲ ਦੇ ਵਿੱਚ ਹੋਇਆ। ਮੈਂ ਤੁਹਾਡੇ ਕੋਲ ਜਾਣਨਾ ਚਾਹਾਂਗਾ ਵੀ ਕੀ ਸੀ ਪੂਰਾ ਘਟਨਾਕ੍ਰਮ, ਅਤੇ ਕੀ ਉਸ ਤੋਂ ਬਾਅਦ ਹੁਣ ਫੈਸਲੇ ਸਰਕਾਰ ਨੇ ਲਏ। ਬਹੁਤ ਹੀ ਗੱਲ ਤੁਸੀਂ ਦੱਸੀ ਦਿੱਤੀ ਆ, ਮੈਂ ਉਸ ਨੂੰ ਰਿਪੀਟ ਕਰਨਾ ਸਮੇਂ ਦੀ ਬਰਬਾਦੀ ਵਾਲੀ। ਹਾਂ ਨਹੀਂ, ਉਹਦੇ 'ਚ ਇਹ ਸੀ, ਉਹਦੀ ਇਹ 'ਚ ਸੀ ਕਿ ਮੈਂ ਕਿਤਿਓਂ ਪੜ੍ਹ ਕੇ ਗੱਲ ਦੱਸੀ ਹੈ ਜਿਹੜੀ ਕਿ ਤੁਸੀਂ ਆਸਟ੍ਰੇਲੀਆ ਦੇ ਵਿੱਚ ਬੈਠੇ ਹੋ, ਨੇੜੇ ਹੋ, ਸ਼ਾਇਦ ਕੋਈ ਹੋਰ ਅਪਡੇਟ ਜਾਂ ਇਨਫੋਰਮੇਸ਼ਨ ਹੋਵੇ ਤਾਂ ਜ਼ਰੂਰ ਸਾਂਝੀ ਕਰਿਓ। ਕੁਇਕ ਰਿਐਕਸ਼ਨ ਹੋਇਆ ਜੀ ਉਸ ਦੇ ਵਿੱਚ, 14 ਸਾਲ ਦਾ ਬੱਚਾ, 16 ਸਾਲ ਦੇ ਬੱਚੇ ਤੇ ਜਿਹੜਾ ਜਿਹੜਾ ਉਸ ਨੂੰ ਯੂਜ਼ ਕਰਦਾ ਕਿਰਪਾਨ, ਔਰ ਕੁਛ ਗੱਲਾਂ ਜਿਹੜੀਆਂ ਉਸ ਪੂਰੀ ਘਟਨਾ ਜਿਹੜੀ ਤੁਸੀਂ ਜਿਸ ਤਰ੍ਹਾਂ ਦੱਸਿਆ ਹੋਊ ਉਸੇ ਤਰੀਕੇ ਹੀ ਹੋਈ ਆ। ਕੁਛ ਗੱਲਾਂ ਜਿਹੜੀਆਂ ਨੋਟਸ ਕਰਨ ਵਾਲੀਆਂ ਇਸ ਪੂਰੀ ਘਟਨਾ ਦੇ ਦੌਰਾਨ ਉਹ ਆ ਕਿ ਇੱਥੋਂ ਦਾ ਸੋਸ਼ਲ ਮੀਡੀਆ ਸੋਸ਼ਲ ਮੀਡੀਆ ਨਹੀਂ, ਇੱਥੋਂ ਦਾ ਜਿਹੜਾ ਨੈਸ਼ਨਲ ਮੀਡੀਆ ਉਹ ਇਸ ਨੂੰ ਜਦੋਂ ਇਸ ਸਬਜੈਕਟ ਤੇ ਗੱਲ ਕਰਦਾ ਉਹ ਨਾਈਫ ਵਰਡ ਯੂਜ਼ ਕਰ ਰਿਹਾ। ਕਿਹੜਾ ਕਿਹੜਾ ਲਫ਼ਜ਼? ਨਾਈਫ, ਹਾਂ ਨਾਈਫ ਵਰਡ, ਚਾਕੂ, ਵੀ ਚਾਕੂ ਮਾਰਿਆ। ਹਾਂਜੀ ਬਿਲਕੁਲ। ਤਾਂ ਜਿਹੜੀ ਪਬਲਿਕ ਹੈ ਇੱਥੋਂ ਦੀ, ਲੋਕਲ ਪਬਲਿਕ ਆ, ਉਹ ਇਹ ਸੋਚਦੀ ਆ ਕਿ ਜਿਹੜੇ ਇਸ ਤਰ੍ਹਾਂ ਦੇ ਲੋਕ ਨੇ, ਇਸ ਦਿੱਖ ਵਾਲੇ ਲੋਕ ਨੇ, ਉਹ ਚਾਕੂ ਨਾਲ ਲੈ ਕੇ ਜਾਂਦੇ ਨੇ, ਤਾਂ ਉਹਨਾਂ ਦਾ ਦਿਮਾਗ ਹੀ ਨਹੀਂ ਜਾਂਦਾ ਉਸ ਪਾਸੇ ਜਿੱਥੇ ਉਹ ਧਾਰਮਿਕ ਸਬਜੈਕਟ ਜਾਂ ਧਾਰਮਿਕ ਤਰੀਕੇ ਨਾਲ ਉਸਨੂੰ ਸੋਚ ਸਕਣ ਜੀ। ਸੋ ਇਸ ਦੇ ਉੱਪਰ ਜਿਹੜੀ ਕਾਫੀ ਸਾਰਾ ਜੀ ਚਰਚਾ ਚੱਲ ਰਹੀ ਹੈ ਸਿੱਖ ਕਮਿਊਨਿਟੀ ਦੇ ਵਿੱਚ, ਉਸ ਦੇ ਉੱਪਰ ਵਰਕ ਕਰ ਰਹੇ ਨੇ, ਔਰ ਇੱਥੇ ਲੀਗਲੀ ਜਿਹੜੀਆਂ ਅਲਾਓ ਸੀ ਪੂਰੀ ਅਜੇ ਹੈ ਲਾਓ, ਇਹੀ ਕਹਿੰਦਾ ਆਸਟ੍ਰੇਲੀਆ ਦਾ ਪੂਰਾ ਆਸਟ੍ਰੇਲੀਆ ਵਾਈਡ ਸਾਰੀਆਂ ਸਟੇਟ ਦੇ ਵਿੱਚ ਕਿ ਤੁਸੀਂ ਧਾਰਮਿਕ ਚਿੰਨ ਪਹਿਨ ਕੇ ਜਾ ਸਕਦੇ ਹੋ। ਅੱਛਾ, ਇਹ ਹੈਗਾ, ਇਹ ਹੈ ਜੀ ਲਾਅ ਹੈ, ਔਰ ਜਿਹੜੀ ਸਾਰਾ ਮਿਸ਼ਲ ਜਿਹੜੀ ਮਿਨਿਸਟਰ ਸੀ ਜਿਸਨੇ ਇੱਕ ਕੁਇਕਲੀ ਰਿਐਕਸ਼ਨ ਕਰਕੇ ਉਸਦੇ ਉੱਪਰ ਜਿਹੜਾ ਬੈਨ ਕੀਤਾ, ਤਾਂ ਉਹ ਬੜਾ ਕੁਇਕ ਰਿਐਕਸ਼ਨ ਹੋਇਆ ਉਹਦੇ ਤੇ, ਮੇਰੇ ਖਿਆਲ ਦੇ ਵਿੱਚ ਸਮਵੇਅਰ ਉਹ ਵੀ ਫੀਲ ਕਰ ਰਹੇ ਨੇ ਕਿ ਇੰਨੀ ਜਲਦੀ ਸਾਨੂੰ ਕੋਈ ਡਿਸੀਜਨ ਨਹੀਂ ਲੈਣਾ ਚਾਹੀਦਾ ਸੀਗਾ ਜਿਸ ਸਟੇਜ ਦੇ ਵਿੱਚ ਰਾਈਟ ਨਾਓ ਸਿਚੁਏਸ਼ਨ ਚੱਲ ਰਹੀ ਹੈ, ਜਿੱਦਾਂ ਦਾ ਪ੍ਰੈਸ਼ਰ ਬਿਲਡ ਕੀਤਾ ਜਾ ਰਿਹਾ ਦੁਨੀਆ ਦੇ ਨਕਸ਼ੇ ਦੇ ਉੱਪਰ ਸਾਰੇ ਪਾਸਿਓਂ। ਬਟ ਹੁਣ ਜਿੱਥੇ ਸਿੱਖ ਕਮਿਊਨਿਟੀ ਟਰਾਈ ਕਰ ਰਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਇੱਕ ਪ੍ਰੋਪਰਲੀ ਡਾਕੂਮੈਂਟਡ ਕੀਤਾ ਜਾਵੇ, ਡਾਕੂਮੈਂਟਡ ਸੀਗਾ ਪਰ ਉੱਥੇ ਸਾਈਜ਼ ਗੱਲ ਨਹੀਂ ਸੀਗੀ। ਅੱਛਾ, ਮਤਲਬ ਇਹ ਵੀ ਇੱਕ ਮਿੰਟ ਚਲੋ, ਇਹ ਵੈਸੇ ਤਾਂ ਆਪਾਂ ਸ਼ਾਇਦ ਜਾਣਕਾਰੀ ਅਗਰ ਸਾਂਝੀ ਕਰ ਸਕਦੇ ਦਰਸ਼ਕਾਂ ਨਾਲ, ਅਗਰ ਅਸੀਂ ਬਾਹਰਲੇ ਮੁਲਕਾਂ ਦੇ ਸਕੂਲਾਂ ਦੀ ਗੱਲ ਕਰੀਏ ਤਾਂ ਉੱਥੇ ਹੈਗਾ ਕੋਈ ਇਹ ਵੀ ਇੰਨੇ ਸਾਈਜ਼ ਤੱਕ ਦੀ ਅਸੀਂ ਜਿਹੜੀ ਹੈ ਕਿਰਪਾਨ ਲੈ ਕੇ ਜਾ ਸਕਦੇ, ਕੋਈ ਇੱਦਾਂ ਦਾ ਹੈ ਕਿ ਨਹੀਂ ਹੈ? ਮੇਰੇ ਖਿਆਲ 'ਚ ਜਦੋਂ ਦੂਜੇ ਕੰਟਰੀਜ਼ ਦੇ ਲਾਜ਼ ਨੇਗੇ ਜਿਹੜੇ ਉਹਨਾਂ ਨੂੰ ਰਿਵਿਊ ਕਰਦੇ ਆ, ਕੈਨੇਡਾ ਹੋਇਆ, ਯੂਕੇ ਹੋਇਆ, ਉੱਥੇ ਇਹ ਚੀਜ਼ਾਂ ਹੈ ਨੇ, ਇੰਪਲੀਮੈਂਟ ਹੋਈਆਂ ਹੋਈਆਂ, ਉੱਥੇ ਪ੍ਰੋਪਰ ਡਾਕੂਮੈਂਟੇਸ਼ਨ ਹੋਈ ਹੋਈ ਆ ਉਸ ਚੀਜ਼ ਦੇ ਉੱਪਰ ਜੀ। ਆਸਟ੍ਰੇਲੀਆ ਦੇ ਵਿੱਚ ਇੰਡੀਅਨ ਜਾਂ ਪੰਜਾਬੀ ਅਸਲ 'ਚ ਉਹਨਾਂ ਨੂੰ ਕਹਿ ਲਈਏ ਕਿ ਪਹਿਲੀ ਜਨਰੇਸ਼ਨ ਹੀ ਆਈ ਆ,
ਉਹ ਸਾਰੀਆਂ ਚੀਜ਼ਾਂ ਜਿਹੜੀਆਂ ਇੱਕ ਮੋਟੀਆਂ ਮੋਟੀਆਂ ਜਿਹੀਆਂ ਲਾ ਦੇ ਵਿੱਚ ਸੀਗੀਆਂ, ਉਹਨਾਂ ਨੂੰ ਜਦੋਂ ਵੀ ਕੋਈ ਏਦਾਂ ਦਾ ਇਵੈਂਟ ਹੁੰਦਾ ਉਹਨਾਂ ਨੂੰ ਕਰੈਕਟ ਕਰਨ ਦਾ ਮੌਕਾ ਮਿਲਦਾ। ਜਿੱਦਾਂ ਤੁਸੀਂ ਕਿਹਾ ਕਿ ਚੰਗੀ ਗੱਲ ਇਹ ਆ ਕਿ ਨੁਕਸਾਨ ਨਹੀਂ ਹੋਇਆ, ਉਸ ਬੱਚੇ ਦੀ ਡੈਥ ਨਹੀਂ ਹੋਈ, ਉਸ ਨੂੰ ਜਿਸ ਸਟੈਪ ਕੀਤਾ ਗਿਆ ਤਾਂ ਉਸ ਦੇ ਨਾਲ ਇੱਕ ਓਪਰਚੁਨਿਟੀ ਮਿਲ ਗਿਆ ਸਿੱਖ ਕਮਿਊਨਿਟੀਜ਼ ਨੂੰ ਕਿ ਜਿੰਨੇ ਵੀ ਇੱਥੋਂ ਦੀ ਸੰਸਥਾ ਨੇ ਕਿ ਉਹ ਰਲ ਕੇ ਇਸ ਦੇ ਉੱਪਰ ਚੰਗੀ ਤਰ੍ਹਾਂ ਕੰਮ ਕਰਨ, ਔਰ ਆਉਣ ਵਾਲੇ ਸਮੇਂ ਦੇ ਵਿੱਚ ਏਦਾਂ ਦੀ ਜਿਹੜੀ ਗੱਲ ਨਾ ਵਾਪਰੇ ਤੇ ਇੱਕ ਪ੍ਰੋਪਰ ਇੱਕ ਫਾਊਂਡੇਸ਼ਨ ਆ ਜਾਵੇ, ਉਸ ਲਾ ਦੀ ਜਿਹੜੀ ਫਾਊਂਡੇਸ਼ਨ ਜੀ। ਹੋਏ। ਅੱਛਾ ਰਵੀ ਜੀ, ਅਸੀਂ ਡਿਟੇਲ ਦੇ ਵਿੱਚ ਹੋਰ ਵੀ ਕੋਸ਼ਿਸ਼ ਕਰਾਂਗੇ ਗੱਲ ਕਰਨ ਦੀ ਬ੍ਰੇਕ ਤੋਂ ਬਾਅਦ, ਤੁਸੀਂ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਜਾਓ। ਬ੍ਰੇਕ ਤੋਂ ਬਾਅਦ ਅਸੀਂ ਫਿਰ ਗੱਲ ਨੂੰ ਅੱਗੇ ਤੋਰਾਂਗੇ, ਸਾਡੇ ਦਰਸ਼ਕ ਵੀ ਨਾਲ ਜੁੜੇ ਰਹਿਣ, ਕਾਲਾਂ ਤੁਹਾਡੀਆਂ ਆਉਣੀਆਂ ਸ਼ੁਰੂ ਹੋ ਗਈਆਂ, ਤੁਸੀਂ ਕਾਲਾਂ ਵੀ ਤੁਹਾਡੀਆਂ ਨਾਲ ਨਾਲ ਲੈਣੀਆਂ ਸ਼ੁਰੂ ਕਰ ਦੇਵਾਂਗੇ। ਫਿਲਹਾਲ ਬ੍ਰੇਕ ਲੈਂਦੇ ਹਾਂ, ਦੇਖਦੇ ਰਹੋ ਜਸ ਪੰਜਾਬੀ। ਹਾਜ਼ਰ ਹੈ ਜੀ, ਬਹੁਤ ਸੰਜੀਦਾ ਵਿਸ਼ਾ ਹੈਗਾ, ਵਾਕਈ ਸੋਚਣ ਵਾਲੀ ਗੱਲ ਹੈ ਵੀ ਅਗਰ ਇੱਦਾਂ ਦੇ ਅੱਗੇ ਗੱਲ ਹੁੰਦੀ ਹੈ ਤਾਂ ਕੀ ਉਹਦਾ ਹੱਲ ਹੈਗਾ। ਰੋਬੀ ਬੈਨੀਪਾਲ ਸਾਹਿਬ ਸਾਡੇ ਨਾਲ ਜੁੜੇ ਨੇ, ਉਹਨਾਂ ਨਾਲ ਫਟਾਫਟ ਗੱਲ ਨੂੰ ਅੱਗੇ ਵਧਾਉਂਦੇ ਹਾਂ, ਨਾਲ ਕਾਲਾਂ ਦਾ ਸਿਲਸਿਲਾ ਵੀ ਅਸੀਂ ਸ਼ੁਰੂ ਕਰਾਂਗੇ। ਜੀ ਰੋਬੀ ਜੀ, ਕਾਲਾਂ ਕਾਫੀ ਸਾਰੀਆਂ ਆਈਆਂ ਨੇ ਅਤੇ ਆਪਾਂ ਗੱਲ ਕਰ ਰਹੇ ਸੀਗੇ ਵੀ ਇੱਥੋਂ ਦੀਆਂ ਸੰਸਥਾਵਾਂ ਜਿਹੜੀਆਂ ਨੇ ਆਸਟ੍ਰੇਲੀਆ ਦੀਆਂ ਜਾਂ ਨੌ ਨਿਊ ਸਾਊਥ ਵੇਲ ਦੀਆਂ ਉਹ ਕੀ ਕਰ ਰਹੀਆਂ ਨੇ, ਉਦੋਂ ਪਹਿਲਾਂ ਇੱਕ ਦੀ ਕਾਲ ਲੈ ਲਈਏ ਫਿਰ ਅਸੀਂ ਗੱਲ ਨੂੰ ਅੱਗੇ ਵਧਾਉਂਦੇ। ਹਾਂਜੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਰਹੋ ਜੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਟੀਵੀ ਦੀ ਆਵਾਜ਼ ਘੱਟ ਕਰ। ਸਤਿ ਸ਼੍ਰੀ ਅਕਾਲ ਜੀ, ਇਸ ਤਰ੍ਹਾਂ ਕਿ ਮੈਂ ਥੋੜ੍ਹਾ ਜਿਹਾ ਇਸ ਸਬਜੈਕਟ ਦੇ ਉੱਤੇ ਬੋਲਣਾ ਚਾਹੁੰਦਾ ਜੀ, ਜ਼ਰੂਰ। ਕਿ ਇਹ ਪ੍ਰਿਵਿਲੇਜ ਹੁੰਦੀ ਹੈ। ਟੀਵੀ ਦੀ ਆਵਾਜ਼ ਸਰ ਘੱਟ ਕਰਿਓ, ਸਰ ਟੀਵੀ ਦੀ ਆਵਾਜ਼ ਘੱਟ ਕਰਿਓ ਪਹਿਲਾਂ, ਫੇਰ ਗੱਲ ਬਣ ਕਰਦੀ ਹੈ ਜੀ। ਇਹ ਪ੍ਰਿਵਿਲੇਜ ਹੁੰਦੀ ਹੈ ਕਿ ਬਾਹਰਲੇ ਮੁਲਕਾਂ ਦੇ ਵਿੱਚ ਤੁਹਾਨੂੰ ਇਹ ਪ੍ਰਿਵਿਲੇਜ ਮਿਲਦੀ ਹੈ ਤੇ ਉਹਨੂੰ ਪ੍ਰੋਪਰਲੀ ਸਾਨੂੰ ਵਰਤਣਾ ਚਾਹੀਦਾ। ਹੁਣ ਜਿਸ ਤਰ੍ਹਾਂ 15 ਸਾਲਾਂ ਦਾ ਜਾਂ 14 ਸਾਲਾਂ ਦਾ ਬੱਚਾ, ਹੀ ਇਜ਼ ਨਾਟ ਮੈਚਿਓਰ ਇਨਫ। ਮੈਂ ਇਹ ਨਹੀਂ ਕਹਿੰਦਾ ਕਿ ਸਾਨੂੰ ਕਾਰ ਸਾਰੇ ਪਿਆਰੇ ਨੇ, ਸਭ ਕੁਝ ਹੈ, ਬਟ ਇਫ ਹੀ ਇਜ਼ ਨਾਟ ਮੈਚਿਓਰ, ਉਹਨੂੰ ਅੰਮ੍ਰਿਤ ਨਹੀਂ ਛਕਾਉਣਾ ਚਾਹੀਦਾ ਸੀਗਾ ਐਸ ਯੰਗ ਏਜ ਦੇ 'ਚ। ਸਾਨੂੰ ਆਪਣੇ ਅੰਦਰ ਵੀ ਝਾਤੀ ਮਾਰਨੀ ਚਾਹੀਦੀ ਹੈ ਕਿ ਕੈਨ ਹੀ ਕੰਟਰੋਲ ਦਿਸ ਔਰ ਕੈਨ ਨਾਟ ਹੀ ਕੰਟਰੋਲ, ਕਿ ਫਿਰ ਗਲਤ ਤਰੀਕੇ ਨਾਲ ਯੂਜ਼ ਕਰ ਲੇਗਾ। ਇਹਦੇ ਨਾਲ ਸਾਡੀ ਬਦਨਾਮੀ ਹੁੰਦੀ ਹੈ ਬੇਸਿਕਲੀ, ਜਿਸ ਤਰ੍ਹਾਂ। ਹਾਂਜੀ ਸਰਦਾਰ ਸਾਹਿਬ, ਉਹੀ ਅਸੀਂ ਗੱਲ ਕਰਦੇ ਸੀ ਵੀ ਜੇ ਉਹ ਮੁੰਡੇ ਨੂੰ 19-21 ਹੋ ਜਾਂਦੀ, ਬੱਚੇ ਨੂੰ ਜਿਹੜਾ 16 ਸਾਲਾਂ ਦਾ ਸੀਗਾ, ਹਾਂਜੀ ਬਹੁਤ ਕੰਮ ਕਰਦਾ। ਰਾਈਟ ਰਾਈਟ, ਯੂ ਆਰ ਵੈਰੀ ਕਰੈਕਟ, ਬਟ ਸਾਨੂੰ ਇਹ ਪ੍ਰਿਵਿਲੇਜ ਨੂੰ ਡਿਸਐਡਵਾਂਟੇਜ ਨਹੀਂ ਲੈ ਜਾਣਾ ਚਾਹੀਦਾ, ਇਹ ਸਾਡਾ ਕਸੂਰ ਹੈ। ਹੁਣ ਤੁਸੀਂ ਦੱਸੋ, ਸਾਡੇ ਸਾਰਿਆਂ ਨੂੰ ਇੰਨੇ ਵੱਡੇ ਵੱਡੇ ਹੋਏ, ਸਾਨੂੰ ਕਿੰਨਾ ਕੁ ਇਸਲਾਮ ਬਾਰੇ ਪਤਾ ਜਾਂ ਕ੍ਰਿਸਚੈਨਿਟੀ ਬਾਰੇ ਪਤਾ? 90% ਆਫ ਅਸ ਡੋਂਟ ਇਵਨ ਨੋ ਐਨੀਥਿੰਗ ਅਬਾਊਟ ਇਟ, ਤੇ ਅਸੀਂ ਉਸੇ ਤਰ੍ਹਾਂ ਦੂਜਿਆਂ ਨੂੰ ਨਹੀਂ ਪਤਾ ਸਾਡੇ ਰਿਲੀਜਨ ਬਾਰੇ। ਤੇ ਬਹਿਸ ਕਰਕੇ ਸਾਨੂੰ ਇਹ ਇਨਲਾਈਟ ਕਰਕੇ ਲੋਕਾਂ ਨੂੰ ਦੱਸ ਕੇ ਫਿਰ ਇਹ ਚੀਜ਼ਾਂ ਦੇ ਉੱਤੇ ਆਇਆ, ਉਹ ਬਈ ਅੰਮ੍ਰਿਤ ਛਕਿਆ ਜੀ, ਅਸੀਂ ਕਿਸੇ ਕਿਰਪਾਨ ਨਹੀਂ ਪਾਉਂਗੇ, ਦੂਜਾ ਨਹੀਂ ਸਮਝ ਸਕਦਾ ਇਹ ਚੀਜ਼ਾਂ। ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਮਿਹਰਬਾਨੀ ਤੁਹਾਡੀ, ਬਹੁਤ ਵਧੀਆ ਗੱਲ ਤੁਸੀਂ ਕਹੀ ਹੈ ਜੀ ਰੋਬੀ ਜੀ। ਅਤੇ ਗੱਲ ਤਾਂ ਇਹਨਾਂ ਦੀ ਵੀ ਸਹੀ ਹੈ ਵੀ ਆਪਾਂ ਨੂੰ ਕਿੰਨਾ ਕੁ ਦੂਜੇ ਧਰਮ ਬਾਰੇ ਅਸੀਂ ਜਾਣਕਾਰੀ ਰੱਖਣ ਦੀ ਕੋਸ਼ਿਸ਼ ਕਰਦੇ ਹਾਂ, ਜਾਂ ਕਿੰਨੇ ਕੁਛ ਪਰਸੈਂਟ ਲੋਕਾਂ ਨੂੰ ਹੋਏਗੀ ਹਰ ਧਰਮ ਦੀ ਜਾਣਕਾਰੀ ਰੱਖਦੇ ਨੇ, ਅਤੇ ਇਹ ਪੁਆਇੰਟ ਵੀ ਹੈ ਵੀ ਉਹਨਾਂ ਨੂੰ ਸ਼ਾਇਦ ਇਸ ਗੱਲ ਨਾਲ ਬਾਹਲਾ ਕੋਈ ਮਤਲਬ ਨਹੀਂ ਹੋਏਗਾ, ਜਿਹੜੀ ਕਮਿਊਨਿਟੀ ਦਾ ਉਹ ਬੱਚਾ ਹੋਏਗਾ ਉਹਨਾਂ ਨੂੰ ਇਸ ਗੱਲ ਨਾਲ ਕੋਈ ਬਾਹਲਾ ਮਤਲਬ ਨਹੀਂ ਹੋਏਗਾ। ਅਸੀਂ ਉਹਦੇ ਪਾਸੇ ਫਿਰ ਜਾਂਦੇ ਹਾਂ, ਪਹਿਲਾਂ ਅਸੀਂ ਗੱਲ ਕਰ ਰਹੇ ਸੀ ਕਿ ਤੁਹਾਡੇ ਉੱਥੋਂ ਦੀਆਂ ਸੰਸਥਾਵਾਂ ਕੀ ਮਤਲਬ ਐਕਸ਼ਨ ਤਾਂ ਕਹਿ ਸਕਦੇ ਜਾਂ ਕੁਛ ਵੀ ਕਹਿ ਸਕਦੇ ਵੀ ਤਾਂ ਕੀ ਹੱਲ ਲੱਭ ਰਹੀਆਂ ਨੇ? ਜੀ ਬਿਲਕੁਲ, ਉਹ ਸਾਰੀਆਂ ਇਕੱਠੀਆਂ ਹੋ ਰਹੀਆਂ ਸੰਸਥਾ ਮੈਂ ਇੱਕ ਜਿਹੜੀ ਇੱਕ ਮੰਚ ਦੇ ਉੱਪਰ ਇਕੱਠੇ ਹੋ ਕੇ ਐਕਸ਼ਨ ਲੈ ਰਹੀਆਂ, ਔਰ ਬੜੇ ਵਧੀਆ ਤਰੀਕੇ ਨਾਲ ਸਹਿਜੇ ਸਹਿਜੇ ਕੰਮ ਹੋ ਰਿਹਾ। ਇੱਕ ਹਮੇਸ਼ਾ ਮੈਂ ਆਸਟ੍ਰੇਲੀਆ ਦੀ ਇਹ ਗੱਲ ਕਰਦਾ ਹੁੰਦਾ ਕਿ ਇੱਥੇ ਓਨਾ ਰੌਲਾ ਰੱਪਾ ਦੇ ਨਾਲ ਉਸ ਤਰੀਕੇ ਨਾਲ ਉਹ ਜੋਸ਼ ਉਸ ਤਰੀਕੇ ਦੇ ਨਾਲ ਨਹੀਂ ਆਉਂਦਾ, ਕੰਮ ਵਧੀਆ ਤਰੀਕੇ ਨਾਲ ਹੋ ਰਿਹਾ। ਔਰ ਜਿੱਥੋਂ ਤੱਕ ਕੁਛ ਹੋਰ ਵੀ ਜਿਹੜੀ ਸਟ੍ਰੈਟਜੀਜ਼ ਦੀ ਗੱਲਬਾਤ ਹੋ ਰਹੀ ਹੈ ਜਿਹੜੀ ਬੈਕ ਐਂਡ ਦੇ ਉੱਪਰ, ਜਿਹੜੀ ਅਜੇ ਮੀਡੀਆ ਦੇ ਵਿੱਚ ਨਹੀਂ ਆਈ, ਕਿ ਵੰਸ ਇਹ ਪੂਰਾ ਜਿਹੜਾ ਸੋਰਟ ਆਊਟ ਹੋ ਜਾਂਦਾ ਪੂਰਾ ਇਸ਼ੂ ਜਦੋਂ ਵੀ ਇਸ ਦੇ ਉੱਪਰ, ਜਿਹੜਾ ਕਿ ਬਹੁਤ ਜ਼ਿਆਦਾ ਉਹ ਨਹੀਂ ਲੱਗਦਾ, ਉਸ ਤੋਂ ਬਾਅਦ ਅਸੀਂ ਆਪਣੇ ਬੱਚਿਆਂ 'ਚ ਅਵੇਅਰਨੈਸ ਕਿਸ ਤਰ੍ਹਾਂ ਫੈਲਾ, ਕਿ ਉਹਨਾਂ ਨੂੰ ਪਤਾ ਹੋਵੇ ਕਿ ਇਸ ਸਟੇਜ ਤੇ ਜਾ ਕੇ ਹੀ ਇਸ ਦੀ ਯੂਜ਼ ਹੁੰਦੀ ਹੈ, ਇਹ ਇੱਕ ਚਿੰਨ੍ਹ ਹੈਗਾ, ਔਰ ਜਦੋਂ ਜੋ ਸਾਡੇ ਗੁਰੂ ਉਸ ਨੂੰ ਜਿਸ ਵਾਸਤੇ ਉਹ ਸਾਨੂੰ ਪਹਿਨਾ ਕੇ ਗਏ ਨੇ, ਇਹ ਨਹੀਂ ਹੈ ਕਿ ਤੁਸੀਂ ਛੋਟੀ ਚੀਜ਼ ਪਿੱਛੇ ਲੜ ਪਏ ਹੋ ਤਾਂ ਉਸ ਦੇ ਉੱਪਰ ਤੁਸੀਂ ਐਕਸ਼ਨ ਲੈ ਲਿਆ, ਉਹ ਆਪਣੀ ਕਮਿਊਨਿਟੀ ਦੇ ਵਿੱਚ। ਦੂਸਰੀ ਪਾਸੇ ਇਹ ਐਕਚੁਅਲੀ ਜੋ ਵਰਕ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਬੁਲਿੰਗ ਸੀ ਜਿਹੜੀ ਬਹੁਤ ਵੱਡੀ, ਉਸ ਬੱਚੇ ਨੂੰ ਦਿੱਤਾ ਜਾ ਰਿਹਾ ਸੀਗਾ। ਤਾਂ ਮੈਂ ਆਪਣੀ ਇੱਕ ਚੀਜ਼ ਮੈਂ ਇੱਥੇ ਸਾਂਝੀ, ਜਿਹੜੀ ਆਪਣੇ ਘਰ ਦੀ ਜਿਹੜਾ ਸਿਨੈਰੀਓ ਮੈਂ ਸਾਂਝਾ ਕਰਨਾ ਚਾਹੂੰਗਾ ਦੇਖਣ ਵਾਲੇ ਦਰਸ਼ਕਾਂ ਨੂੰ, ਸ਼ਾਇਦ ਉਸ ਦੇ ਤੋਂ ਕੋਈ ਜਿਹੜੀ ਜਾਣਕਾਰੀ ਜਾਂ ਥੋੜੀ ਨੌਲੇਜ ਉਸ ਤਰ੍ਹਾਂ ਦੀ ਹੋਊਗੀ ਕਿ ਕਿੱਦਾਂ ਇਹ ਚੀਜ਼ਾਂ ਰਿਐਕਟ ਕਰਦੀਆਂ।
मैं सिखिज्म के नाल मैं बहुत चाहे मेरी दिख नहीं है पर मैं अंदरों बहुत ज्यादा कनेक्टेड हाँ एक धर्म के तौर पर। मेरा अपना बेटा की एज उदो तो 5 कु साल की सी 4-5 साल की उसनों असी 3 वार लैके गए। असी घर के साढ़े जग्गी जी माहौल नहीं है सिक्खी वाला साढ़े घरें कदे ओम नमः शिवाय चल रहा हों तो दूजे दिन वाहगुरु चल रहा हों तीजे दिन कुछ होर चल रहा हों असी उस बाउंड्री के नहीं अपने आप गया। सो परिवार क्योंकि मैं पग नहीं बनता तो उस बच्चे ये जिहड़ी एनीमेशन मूवी जो तो 4 साहिबजादे आई है उसका उसके बच्चे के मन पर इन्ना ज्यादा प्रभाव पिया ते वो मूवी देखता रहा हमेशा बहुत ज्यादा बच्चे दोस्त बाहर खेल रहे हैं तो कला मूवी देख रहे हैं असी क्योंकि उसनों एग्जमा से स्किन एलर्जी से तो वो बाला करके उसनों बहुत ज्यादा रैश होती रही तो असी सोचा कि चलो यार इसके बाल कटे ते असी उसनों 2-3 बार लैके भी गए बार्बर की शॉप के उपर वो उत्तों रो के आ गया। असी बड़े ज्यादा तो इंस्पायर्ड से असी समवेयर अंदर साढ़े अंदर बहुत ज्यादा प्राउड भी फील हो रहा है इस चीज़ का कि साडा बच्चा जोड़ा वो इन्ना ज्यादा सिक्खी दे नाला भी चलो कुदरत ने जोड़ा वो किया उसके उपर मेहर की हुई है। जो स्कूल च जाण लग गया तो जो उसकी स्कूल के समझ डिवेलप होगी जिस स्टेज तक तो बहुत छोटा सीगा उदों तक तो उन्होंने उसने कुछ चीज़ की परवाह नहीं की जो थोड़ा व्डा हो गया उन्होंने समझ आ गई तो उत्थे उसनों उसकी दिख करके थोड़ा फिरना पिया राउंड ते मॉडल असी जाके हाँ स्कूल दे विच भी असी गल की जाके असी बच्चे की काउंसलिंग की बहुत स्ट्रोंग काउंसलिंग की मैं खुद काउंसलिंग की उसकी बट की होया जग्गी जी उस तो बाद जरा रहन का वह जो बिहेवियर से लाइफ से हैप्पीनेस से खत्म हो चुकी सी। वो मन रहा है कि मैं पापा बाल नहीं कटवाऊंगा वो हर चीज़ को एक्सैप्ट कर रहा है वो जाके जवाब भी दे रहा है पर उसके अंदर सो तुसी इमेजिन कर सकते हो कि उसनों हर रोज जे मैं 1 घंटा वो की हर सुनना रोज पैंदा। काउंसलिंग हाँ का लाना तो 8 घंटे वह अपनी क्लास के रहा होर बच्चों के नाल तो 1 घंटा वो भी एक फादर वालों ज पेरेंट्स वालों कहा गया कि 8 घंटे का मुकाबला कर लूगा वो 8 घंटे जो आले बहुत दुआले वधिया उसनों गल, इनवायरमेंट मिल। बहुत वधिया गल। सो एट द एंड की होया कि हाँ हूँ उसके बाल केस नहीं हैं। मैं उस स्टेज पे सोचा कि मैं उसकी डिवेलपमेंट बिकॉज असी उस तरह नहीं साड़ी अपनी लाइफ स्टाइल नहीं उदा का असी पहला भी उसनों नहीं रोकया सीगा बाद च भी नहीं रोकया कि तेरी मर्जी है बच्चा जो जी मर्जी कर कि अंदरों असी सिख बनाइए। जी जी तो सवाल मैं की लैके आने की कोशिश कर रहा कि असं अंदरों सिख हाँ वो सारिया चीजा क्लीयर होंगे ने गियाँ सब्जेक्ट थोड़ा वाइड हो जी जाता बट अगेन सानू ये चीजा का भी ध्यान रखना बहुत जी कर जरूरी ना लेने असी। हेलो सत श्री अकाल जी, तुसी आने रहो जी। जी जग्गी। जी सत श्री अकाल जी बलविंदर जी। हाँ जी की हाँ जी न्यूज आ हाँ जी बच्चा बच्चे का टेम्पर ओ किन्ना होगा बच्चे का हाई नहीं मतलब टैंपर किन्ना हो जा उन्हों ये भी गल हैगी रॉबी जी तुसी भी सुन रहे हो ये भी गल हैगी कि उन्हों किन्ना कु दुखी किया गया हो सकता है उस गल पीछे। नहीं कीता होगा लेकिन वो स्कूलों में तो बड़े होर भी बड़े हाल आ ये थोड़ी के फटाफट चाकू कट के जा श्री साहब कट के वो मार दी नहीं चलो ये भी ये भी हो देखो गया जी, चलो ये भी हो गया हुण मतलब चीज़ जिहड़ी दुख दी गल हुण ये साडे सामने आ रही है कि उधरला मीडिया जां उधरले लोक उहनूं साडा धार्मिक चिन्ह ना समझ के उहनूं चाकू समझदे नहीं चाकू रखे हुए ने। हाँ क्योंकि जिदा पहलों किसी भाजी ने कहा आपां नूं भी बहुत सारे लोगों के बारे आप जानते थोड़ी है कि वह धर्म किदा बिल्कुल का इदा बिल्कुल लोगों नूं नहीं भी पता होंदा बिल्कुल जी है बिल्कुल। ना। चलो हाँ जी मेहरबानी जी, पूरे बहुत बहुत ओके मेहरबानी। हेलो सत श्री अकाल जी। हाँ जी बाजवा साहब बहुत बहुत हाँ जी स्वागत सत जी। श्री अकाल जी जगतार जी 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 बहुत बहुत स्वागत जी। हाँ जी सर और सत श्री अकाल राबी हरा ने भी इन्हों टाइम टू टाइम सुनते रहता है। जी देखो ये कैसा इशू है मैं इन अज सवेर का ही सोच के तो मेरा मन बनया सी मैं कितने कॉल करा जी जरूर। हाँ जी पर मैनू ये नहीं पता लगता भी इन्हों मैं शुरू कितों करा जी तो गल किधर ले जावा ये यह एक कॉम्प्लेक्स मसला। जी बिल्कुल बिल्कुल पर मैं इन्हू थोड़ा जा एक बिल्कुल एक निरपक्ष हो के मैं गल करनी चाहना। जी मैं भी सिखिया सिख जी रिलीजन नू बिलोंग करदा बिल्कुल 45 साल तो मैं आलमोस्ट इत्थे रह रहा जी पर मैं इन्हू ऐ सोचदा जी जी पहली तो गल है भी इस मसले नू धर्म नालों नखेड़ के वेखना चाहिदा जी बिल्कुल क्योंकि ये लॉ एंड सेफ्टी का मसला मसला है। जी ये वास्ते SGPC होवे अकाल तख्त होवे
ਅਸੀਂ ਇੱਥੋਂ ਦੇ ਸਿੱਖ ਹੋਈਏ, ਸਾਨੂੰ ਥੋੜ੍ਹਾ ਜਿਹਾ ਇੱਥੇ ਗੁਰੇਜ਼ ਕਰਨਾ ਚਾਹੀਦਾ, ਹਾਲੇ ਕੋਈ ਜਨਰਲ ਸਟੇਟਮੈਂਟ ਮਾਰਨ ਦੇ ਵਾਸਤੇ। ਜੀ ਬਿਲਕੁਲ, ਚਾਹੇ ਉਹ ਮੀਡੀਆ ਕਰਮੀ ਹੋ ਤੁਹਾਡੇ ਵਰਗੇ, ਬੈਨੀਪਾਲ ਵਰਗੇ, ਤੇ ਚਾਹੇ ਕੋਈ ਰਿਲੀਜੀਅਸ ਤੇ ਪੋਲੀਟੀਕਲ ਲੀਡਰ ਹੋਣ। ਹੁਣ ਚੀਜ਼ ਇਹ ਹੈ, ਤੁਸੀਂ ਵੀ ਇੱਥੇ ਆਏ ਨੂੰ, ਤੁਹਾਨੂੰ ਵੀ 8-9 ਸਾਲ ਹੋ ਗਏ, ਸਾਨੂੰ ਇੱਥੇ ਰਹਿੰਦਾ, ਇੱਥੇ ਬੁਲਿੰਗ ਦੀ ਬਾਬਤ ਸਕੂਲਾਂ ਦੇ ਵਿੱਚ, ਮੇਰੇ 4 ਬੱਚੇ ਇੱਥੇ ਪੜ੍ਹੇ ਆ, ਇਹਨਾਂ ਦੇ ਬਿਲਕੁਲ ਬੁਲਿੰਗ ਦੇ ਲਾਜ ਹੈਗੇ ਆ। ਅੱਛਾ ਜੀ। ਔਰ ਬੁਲਿੰਗ ਸਾਰੀ ਦੁਨੀਆਂ ਚ ਹੁੰਦੀ ਹੈ ਜੀ, ਇੰਡੀਆ, ਪਾਕਿਸਤਾਨ, ਜਿੱਥੇ ਲਾ ਬੱਚੇ ਆ। ਅਸੀਂ ਪੜ੍ਹਦੇ ਸੀ ਸਕੂਲ, ਮੈਨੂੰ 50s ਦਾ ਚੇਤਾ ਵਾ, ਕੁਛ ਬੱਚਿਆਂ ਨੂੰ ਅਸੀਂ ਬੱਗ ਕਰਦੇ ਸੀ, ਕੁਛ ਸਾਡੇ ਵਰਗਿਆਂ ਨੂੰ ਬੱਗ ਕਰਦੇ ਸੀ ਜੀ। ਸੋ ਇਹਦੇ ਵਾਸਤੇ ਇੱਥੇ ਬਰਾਬਰ ਲਾ ਹੈਗੇ। ਅੱਛਾ, ਹੁਣ ਆਉਂਦੀ ਆ ਗੱਲ ਇਹ ਕਿਰਪਾਨ ਦੀ ਜਾਂ ਆਪਣੇ ਧਾਰਮਿਕ ਚਿੰਨ ਦੀ ਜਾਂ ਗਨ ਦੀ। ਦੇਖੋ ਸਕੂਲਾਂ ਦੇ ਲਾ ਹੈਗੇ ਆ। ਹੁਣ ਬੈਨੀਪਾਲ ਜੀ ਇਹ ਕਹਿ ਰਹੇ ਸੀ ਵੀ ਸਾਨੂੰ ਇੱਥੇ ਅਵੇਅਰਨੈਸ ਦੇਣੀ ਚਾਹੀਦੀ ਹੈ। ਭਾਈ ਆਸਟ੍ਰੇਲੀਆ ਚ ਆਏ ਲੋਕਾਂ ਨੂੰ 20-30 ਸਾਲ ਹੋ ਗਏ, SGPC ਤੇ ਅਕਾਲ ਤਖ਼ਤ ਨੇ ਸਿੱਖਾਂ ਦੀ ਬਾਬਤ ਅਵੇਅਰਨੈਸ ਦੇਣ ਵਾਸਤੇ ਇੱਥੇ ਕੀ ਕੀਤਾ ਆਸਟ੍ਰੇਲੀਆ ਚ? ਐਵੇਂ ਹੀ ਮੇਰੇ ਅਮੈਰੀਕਾ ਚ, ਇੰਗਲੈਂਡ ਚ ਜਾਂ ਦੂਜੇ ਚ। ਹੁਣ ਅਸੀਂ ਜੇ ਹੈਲੋ ਹਾਂਜੀ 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 ਹਾਂ, ਜੇ ਅਸੀਂ ਹੁਣ ਇੰਡੀਵਿਜੁਅਲ ਤੌਰ ਤੇ ਆਪਣੀ ID ਦੀਆਂ ਗੱਲਾਂ ਦੱਸਾਂਗੇ ਤੇ ਉਹ ਠੀਕ ਨਹੀਂ ਹੈ। ਹੁਣ ਮੈਂ ਇੱਕ ਛੋਟਾ ਜਿਹਾ ਸਵਾਲ ਇਹਨਾਂ ਵਾਸਤੇ ਪਾ ਦੇਣਾ, ਬੈਨੀਪਾਲ ਵਾਸਤੇ, ਸਾਰਿਆਂ ਵਾਸਤੇ। ਫਰਜ਼ ਕਰੋ ਅੱਜ ਇੰਡੀਆ ਦੇ ਵਿੱਚ ਅਮੈਰੀਕਨ ਸਟੂਡੈਂਟਸ ਬਹੁਤ ਪੜ੍ਹਨ ਜਾਂਦੇ ਆ ਮੈਡੀਕਲ ਕਾਲਜ, ਇੰਜੀਨੀਅਰਿੰਗ ਵਟਣੀ। ਹੁਣ ਅਸੀਂ ਇੱਥੇ, ਤੁਸੀਂ ਵੀ ਪੋਲੀਟੀਕਲ ਡਿਬੇਟਾਂ ਸੁਣਦੇ ਜੇ, ਇੱਥੇ 2nd Amendment ਦੇ ਆਧਾਰ ਤੇ ਇੱਕ ਅਮੈਰੀਕਨ ਸਿਟੀਜ਼ਨ ਨੂੰ ਗਨ ਰੱਖਣ ਦਾ ਅਧਿਕਾਰ ਹੈਗਾ ਜੀ। ਬਿਲਕੁਲ, ਉਹ ਬਿਲਕੁਲ ਆਪਣੇ ਕੰਮ ਤੇ ਵੀ ਲਿਜਾ ਸਕਦਾ, ਦੱਸਣਾ ਪੈਂਦਾ ਉਹਨੂੰ ਜੀ, ਲਾਇਸੈਂਸ ਜ਼ਰੂਰੀ ਹੈ, ਪਰ ਉਹ ਰੱਖ ਸਕਦਾ ਜੀ, ਉਹ ਗਨ ਵੀ ਰੱਖ ਸਕਦਾ। ਹੁਣ ਜੇ ਮੇਰਾ ਬੱਚਾ ਇੰਡੀਆ ਚ ਪੜ੍ਹਨ ਗਿਆ ਜੀ, ਉਹ ਉੱਥੇ ਯੂਨੀਵਰਸਿਟੀ ਜਾਂ ਸਕੂਲ ਚ ਜਾ ਕੇ ਕਵੇ ਮੈਂ ਤਾਂ ਗਨ ਲਿਆਊਂਗਾ ਜੀ ਕਿਉਂਕਿ ਮੈਂ ਅਮੈਰੀਕਨ ਸਿਟੀਜ਼ਨ ਹਾਂ, ਮੈਨੂੰ ਅਮੈਂਡਮੈਂਟ ਮੇਰੀ ਹੈਗੀ ਹੈ, ਮੇਰਾ ਰਾਈਟ ਹੈ, ਤੇ ਕੀ ਜਵਾਬ ਹੈ ਸਾਡਾ ਇੰਡੀਅਨਸ ਦਾ? ਔਰ ਇਹ ਮੈਨੂੰ ਬੈਨੀਪਾਲ ਰਿਵੀ ਇਹ ਚੀਜ਼ ਜ਼ਰੂਰ ਦੱਸਣ, ਮੈਨੂੰ ਬੜਾ ਦੁੱਖ ਹੈ ਬਈ ਦੋ ਬੱਚੇ ਇੱਥੇ ਹਰਟ ਹੋਏ ਆ, ਪਰ ਇਹਨਾਂ ਕੰਟਰੀਆਂ ਦਾ ਲਾ ਐਂਡ ਆਰਡਰ ਆ। ਔਰ ਦੂਜੀ ਗੱਲ, ਇਹ ਸਾਨੂੰ ਸਭ ਸਿੱਖਾਂ ਨੂੰ ਅਸਾਈਲਮ ਦਿੰਦੇ ਆ ਇੱਥੇ, ਇਹਨਾਂ ਨੇ ਰੈਕੋਗਨਾਈਜ਼ ਸਾਰੀ ਦੁਨੀਆਂ ਨੂੰ ਦਿੰਦੇ ਆ ਵੀ ਜਿੱਥੇ ਜਿੱਥੇ ਕਿਸੇ ਮਾਈਨੋਰਟੀ ਨੂੰ ਟ੍ਰਬਲ ਹੈਗੀ ਹੈ। ਸੋ ਸਾਡੀ ਇਹ ਪੂਰੀ, ਸਾਨੂੰ ਇੱਥੇ ਰਿਲੀਜਨ ਫਰੀਡਮ ਆ, ਪਰ ਸਾਨੂੰ ਲਾ ਐਂਡ ਜਿਹੜਾ ਆਰਡਰ ਆ ਉਹ ਸਾਨੂੰ ਅਬਾਈਡ ਕਰਨਾ ਪਊਗਾ, ਉਹ ਇਸ ਕੰਟਰੀ ਦਾ ਹੀ ਮੰਨਣਾ ਪਊਗਾ। ਮੇਰਾ ਇੰਨਾ ਧੰਨਵਾਦ ਤੁਹਾਨੂੰ, ਤੁਸੀਂ ਟਾਈਮ ਦੇਣ ਦਾ, ਔਰ ਬਾਕੀ ਬੈਨੀਪਾਲ ਸਾਹਿਬ ਹੋਰੀ ਇੱਥੋਂ ਚਲਾਉਣ ਅੱਗੇ ਇਹ ਗੱਲ ਨੂੰ ਲਾ ਨਾਲ ਕਰੋ। ਰਿਲੀਜਨ ਇਹਨਾਂ ਨੂੰ ਵੀ ਪਤਾ ਹੈ, ਮੈਨੂੰ ਵੀ ਪਤਾ ਹੈ, ਤੁਹਾਨੂੰ ਵੀ ਪਤਾ ਹੈ, ਸਾਰਿਆਂ ਨੂੰ ਪਤਾ ਹੈ। ਬਿਲਕੁਲ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ ਜੀ ਬੈਨੀ ਸਾਹਿਬ, ਆਪਣਾ ਰਵੀ ਸਾਹਿਬ ਅਤੇ ਗੱਲ ਬਹੁਤ ਵਧੀਆ। ਬਾਜਵਾ ਸਾਹਿਬ ਬਹੁਤ ਅਸੀਂ ਮਿਲੇ ਵੀ, ਇਹਨੂੰ ਜਾ ਕੇ ਆਏ ਸੀ, ਇਹਨਾਂ ਦੇ ਇੱਥੇ ਘਰ ਵੀ ਗਏ ਸੀਗੇ, ਬਹੁਤ ਵੱਡੀ ਇੱਕ ਖਜ਼ਾਨਾ ਹੀ ਨੇ ਜਾਣਕਾਰੀ ਦਾ, ਡਾਕਟਰ ਰਸ਼ਪਾਲ ਸਿੰਘ ਬਾਜਵਾ ਅਤੇ ਪੂਰੀ ਸੰਸਥਾ ਹੀ ਨੇ। ਸੋ ਬਹੁਤ ਵਧੀਆ ਗੱਲ ਤਰਕ ਨਾਲ ਕਰਦੇ ਨੇ ਜਦੋਂ ਵੀ ਕਰਦੇ ਨੇ। ਅਤੇ ਆਪਾਂ ਸ਼ਾਰਟ ਦੇ ਵਿੱਚ ਤੁਸੀਂ ਕੋਈ ਗੱਲ ਕਰਨੀ ਚਾਹੁੰਦੇ ਤਾਂ ਫਿਰ ਉਦੋਂ ਆਪਾਂ ਬ੍ਰੇਕ ਲੈਣੀ। ਤੁਸੀਂ ਹੈਗੇ ਹੋ ਅਵੇਲੇਬਲ ਬ੍ਰੇਕ ਤੋਂ ਬਾਅਦ, ਹਜੇ ਜਾ ਕਿਤੇ ਜਾਣਾ ਕੰਮ ਕਰਦੇ? ਜੀ ਜੀ, ਮੈਂ ਜਾਣਾ ਚਾਹੂੰਗਾ। ਮੈਂ ਇਹਨਾਂ ਦੀ ਗੱਲ ਤੇ ਉਪਰਿਕਵੀ ਟਿੱਪਣੀ ਕਰਨਾ ਚਾਹੂੰਗਾ ਕਿ ਪੋਲੀਟੀਕਲ ਤੇ ਰਿਲੀਜੀਅਸ ਦੋ ਚੀਜ਼ਾਂ ਨੂੰ ਸਾਨੂੰ ਵੱਖ ਕਰਕੇ ਦੇਖਣਾ ਪੈਣਾ। ਜਦੋਂ ਸਟੂਡੈਂਟ ਇੰਡੀਆ ਦੇ ਵਿੱਚ ਜਾਂਦਾ, ਉਹ ਪੋਲੀਟੀਕਲ ਰਾਈਟਸ ਲੈ ਕੇ ਜਾਂਦਾ, ਜਿਹੜਾ ਸੋਸ਼ਲੀ ਉਸਨੂੰ ਦਿੱਤਾ ਜਾਂਦਾ, ਸੋਸ਼ਲ ਅਸੀਂ ਜੇ ਮੈਂ ਜਾ ਰਿਹਾ ਤੇ ਮੈਨੂੰ ਗੰਨ ਦੇ ਰਾਈਟਸ ਦੇ ਦਿੱਤੇ ਗਏ, ਇਹ ਜਿਹੜਾ ਚਾਹੇ ਬੁਰਕਾ ਪਾਉਣਾ, ਚਾਹੇ ਕਿਰਪਾਨ ਕਕਾਰ ਰੱਖਣੀ, ਇਹ ਅੰਦਰ ਰਿਲੀਜੀਅਸ ਬਾਉਂਡਰੀ ਆ ਉਹਨਾਂ ਦੇ ਵਿੱਚ ਆ ਜਾਂਦੀ। ਸੋ ਇੱਥੇ ਜਿਹੜਾ ਕਿਰਪਾਨ ਨੂੰ ਬੈਨ ਕਰਨਾ ਉਹਨਾਂ ਜ਼ਿਆਦਾ ਪ੍ਰਾਂਤੂ ਦੇ ਵਿੱਚ ਨਹੀਂ ਆ ਰਿਹਾ, ਜਿੰਨਾ ਕਿ ਉਹ ਇੱਕਦਮ ਕਰ ਦੇਣਾ ਵਿਦਆਊਟ ਐਡਵਾਈਸ ਵਿਦ ਗੂਗਲ ਕੰਪਨੀ ਵਿੱਚ ਕਿ ਕੀ ਤੁਸੀਂ ਜਦੋਂ ਤੁਹਾਨੂੰ ਪਤਾ ਸੀਗਾ ਕਿ ਰਿਲੀਜੀਅਸ ਸਾਈਨ ਹੈਗਾ, ਤੁਸੀਂ ਕੀ ਕਮਿਊਨਿਟੀ ਨੂੰ ਪੁੱਛਿਆ? ਤਾਂ ਹੋ ਸਕਦਾ ਕਮਿਊਨਿਟੀ ਉਸ ਤੋਂ ਗੱਲ ਕਰਦੀ, ਹੋ ਸਕਦਾ ਉਸ ਨੂੰ ਕਮਿਊਨਿਟੀ ਸਪੋਰਟ ਦੇ ਵਿੱਚ ਆਉਂਦੀ ਔਰ ਉਸ ਇੱਕ ਕੁਇਕ ਜਿਹੜਾ ਡਿਸੀਜਨ ਲੈ। ਨਹੀਂ ਨਹੀਂ, ਇੱਥੇ ਰਵੀ ਸਾਹਿਬ ਚਲੋ ਤੁਸੀਂ ਗੱਲ ਆਪਣੀ ਜਗ੍ਹਾ ਸਹੀ ਕਹਿ ਰਹੇ ਹੋ, ਅਗਰ ਉਹ ਦੂਜੀ ਕਮਿਊਨਿਟੀ ਨੂੰ ਪੁੱਛਣ ਜਿਹਨਾਂ ਦੇ ਵੱਜਿਆ, ਤੇ ਫਿਰ ਉਹਨਾਂ ਦੀ ਗੱਲ ਕੋਈ ਕੀ ਹੋਏਗੀ ਤੁਹਾਡੇ ਹਿਸਾਬ ਨਾਲ? ਸਕੂਲ ਨੇ, ਹਾਂ ਇਹ ਨਹੀਂ ਨਹੀਂ, ਮੈਂ ਦੋ ਚੀਜ਼ਾਂ ਹੋਈਆਂ ਇੱਥੇ, ਦੋ ਐਕਸ਼ਨ ਹੋਇਆ। ਇੱਕ ਸਕੂਲ ਨੇ ਕੀਤਾ, ਉਹ ਉਹਨਾਂ ਦੀ ਫੈਮਿਲੀ ਨੂੰ ਸਿੰਪਥੀ ਦੇ ਰਿਹਾ, ਸਪੋਰਟ ਕਰ ਰਿਹਾ। ਜਿਹੜਾ ਗਵਰਨਮੈਂਟ ਵੱਲੋਂ ਉਸ ਦੇ ਉੱਪਰ ਐਕਸ਼ਨ ਲੈਣਾ ਸੀਗਾ, ਉੱਥੇ ਇਹ ਸਟੇਟਮੈਂਟ ਹੋ ਸਕਦੀ ਕਿ ਵੀ ਆਰ ਲੁਕਿੰਗ ਇਨ ਟੂ ਦਾ ਮੈਟਰ,
ਐਂਡ ਡਿਸਕਸਿੰਗ ਵਿਦ ਬਿਕੋਜ਼ ਦਿਸ ਇਜ਼ ਅ ਰਿਲੀਜੀਅਸ ਮੈਟਰ ਇਹ ਸਿਮਿਲਰ ਜੇ ਅਸੀਂ ਬੁਰਕੇ ਦੀ ਗੱਲ ਕਰਦੇ ਹਾਂ ਪੂਰੀ ਦੁਨੀਆ ਗੱਲ ਕਰਦਾ ਉਹ ਬੁਰਕਾ ਵੀ ਰਿਲੀਜੀਅਸ ਸੱਚ ਤੇ ਇਹ ਵੀ ਹੈ ਕਿ ਜੇ ਇੱਕ ਫੇਸ ਕਵਰ ਕਰਕੇ ਆਉਂਦਾ ਕਿਸੇ ਉਹਦੇ ਵਿੱਚ ਉਹਦੇ ਉਹਦੇ ਫੇਸ ਦੇ ਉਸ ਪਰਦੇ ਦੇ ਪਿੱਛੇ ਕੌਣ ਪਿਆ ਹੋਇਆ ਅਸਲ ਦੇ ਵਿੱਚ ਫੀਮੇਲ ਆ ਜਾਂ ਮੇਲ ਆ ਜਾਂ ਮਿਲੀਟੈਂਟ ਆ ਉਹ ਉਸ ਉਸੇ ਚੀਜ਼ ਦਾ ਡਰ ਹੈ ਨਾ ਲੋਕਾਂ ਨੂੰ ਤਾਂ ਹੀ ਬੁਰਕੇ ਦੇ ਬੈਨ ਦੀ ਗੱਲ ਹੋ ਰਹੀ ਆ ਉਸੇ ਤਰ੍ਹਾਂ ਹੀ ਜਦੋਂ ਜਿਹੜੀ ਕਿਰਪਾਨ ਆ ਉਸਨੂੰ ਅਸੀਂ ਪਹਿਨ ਕੇ ਜਾਂਦੇ ਹਾਂ ਜਦੋਂ ਦੂਸਰੇ ਧਰਮ ਵਾਲੇ ਲੋਕ ਉਸਨੂੰ ਦੇਖਦੇ ਨੇਗੇ ਤਾਂ ਉਹਨਾਂ ਨੂੰ ਤਾਂ ਇਹ ਲੱਗਦਾ ਹੈ ਕਿ ਕਦੋਂ ਵੀ ਚਲਾ ਸਕਦੇ ਨੇ ਇਹ ਕਦੋਂ ਵੀ ਯੂਜ਼ ਕੀਤਾ ਜਾ ਸਕਦਾ ਸੋ ਜਦੋਂ ਇਸ ਨੂੰ ਅਸੀਂ ਰਿਲੀਜੀਅਸ ਬਾਉਂਡਰੀ ਦੀ ਗੱਲ ਕਰਦੇ ਹਾਂਗੇ ਉਹਦੇ ਵਿੱਚ ਲੈ ਕੇ ਆਉਣਾ ਮੈਂ ਇੱਥੇ ਇਸ ਚੀਜ਼ ਦੀ ਪੈਰਵਾਈ ਨਹੀਂ ਕਰ ਰਿਹਾ ਕਿ ਹੋਣਾ ਚਾਹੀਦਾ ਜਾਂ ਇਸ ਤਰ੍ਹਾਂ ਹੋਣਾ ਚਾਹੀਦਾ ਮੈਂ ਇਹੀ ਕਹਿਣਾ ਇਹਨਾਂ ਦੀ ਗੱਲ ਦੇ ਨਾਲ ਮੈਂ ਸਹਿਮਤ ਹਾਂ ਕਿ ਜਦੋਂ ਅਸੀਂ ਪ੍ਰਿਵਿਲੇਜ ਲੈਤਾ ਹੋਇਆ ਸੀ ਸਾਨੂੰ ਸਹੂਲਤ ਮਿਲੀ ਹੋਈ ਆ ਪਿਛਲੇ ਸਮੇਂ ਦੇ ਵਿੱਚੋਂ ਅਸੀਂ ਉਸਨੂੰ ਮਿਸਯੂਜ਼ ਤੱਕ ਨਾ ਲੈ ਕੇ ਜਾਈਏ ਅਸੀਂ ਯੂਜ਼ ਕਰੀਏ ਉਸਨੂੰ ਰਾਈਟ ਵੇ ਦੇ ਨਾਲ ਔਰ ਜਿਹੜਾ ਕਿ ਸਾਈਜ਼ ਦੇ ਵਿੱਚ ਤੁਸੀਂ ਕਿਰਪਾਨ ਜਿਹੜੀ ਗਲੇ ਦੇ ਵਿੱਚ ਪਾ ਸਕਦੇ ਹੋ ਤਾਂ ਵੱਡੀ ਕਿਰਪਾਨ ਪਹਿਨ ਕੇ ਅਸਲ 'ਚ ਵੈਨੀਪਾਲ ਸਾਹਿਬ ਜਿੱਦਾਂ ਅਸੀਂ ਗੱਲ ਕਰਦੇ ਹਮੇਸ਼ਾ ਕਿ ਜਦੋਂ ਕਿ ਇੱਕ ਬੰਦਾ ਕਰਦਾ ਕੋਈ ਮਾੜਾ ਕੰਮ ਖਾਸ ਤੌਰ 'ਤੇ ਸਿੱਖਾਂ ਦੀ ਗੱਲ ਕਰਦੇ ਜਿਹਨੇ ਪੱਗ ਬੰਨ੍ਹੀ ਹੋਈ ਉਹਦੀ ਦੂਰੋਂ ਪਛਾਣੇ ਜਾਣਾ ਹੋਰ ਕਿਸੇ ਨੇ ਕੀਤਾ ਹੁੰਦਾ ਸ਼ਾਇਦ ਇੰਨਾ ਕੋਈ ਹੋਰ ਕਿਸੇ ਨੇ ਕੀ ਜਾਂ ਕਿਸੇ ਕਿਸੇ ਸਿੱਖ ਨੇ ਕੀਤਾ ਹੁੰਦਾ ਉਹਦੇ ਵਾਲ ਕੱਟੇ ਹੁੰਦੇ ਬੱਚੇ ਦੇ ਉਹ ਪੈਨ ਪੁੰਨ ਮਾਰਨਾ ਕੁਛ ਕਰਦਾ ਕਿਸੇ ਨੇ ਪੁੱਛਣਾ ਨਹੀਂ ਸੀ ਜਦੋਂ ਇੱਕ ਚੀਜ਼ ਇੱਦਾਂ ਦੀ ਹੁੰਦੀ ਹੈ ਸਾਰਿਆਂ ਨੂੰ ਹੀ ਲੋਕ ਉਸ ਨਜ਼ਰ ਨਾਲ ਦੇਖਣ ਲੱਗ ਪੈਂਦੇ ਹੁਣ ਇਹ ਮੀਡੀਆ 'ਚ ਗੱਲ ਇੰਨੀ ਕੁਛੜੀ ਹੈ ਵੀ ਇੱਕ ਬੱਚਾ 16 ਸਾਲ ਦਾ ਜੇ ਇਹ ਕਰ ਸਕਦਾ ਹੈ ਅਤੇ ਸਟੋਰ ਦੇ ਵਿੱਚ ਜਦੋਂ ਕੋਈ ਜਾਂਦਾ ਹੋਊ ਕੋਈ ਸ਼ੋਪਿੰਗ ਸ਼ੁਪਿੰਗ ਕਰਨ ਲੋਕ ਤਾਂ ਲੋਕ ਜਿਹਦੇ ਪਾਇਆ ਦੇਖਣਗੇ ਗਾਤਰਾ ਉਹ ਤਾਂ ਪਾਸ ਨਹੀਂ ਹੋ ਕੇ ਲੰਘਣਗੇ ਉਹ ਤੋਂ ਇਹ ਪ੍ਰੋਬਲਮ ਇਹ ਹੈ ਪ੍ਰੋਬਲਮ ਇਹ ਨਹੀਂ ਹੈਗੀ ਵੀ ਉਹਨਾਂ ਨੇ ਮਤਲਬ ਧਾਰਮਿਕ ਸਥਾਨ ਚਿੰਨ੍ਹ ਹੈ ਨਹੀਂ ਹੈ ਚਲੋ ਅਸੀਂ ਇਸ ਗੱਲ ਦੇ ਹੱਕ 'ਚ ਨਹੀਂ ਮਤਲਬ ਹੁਣ ਆਖਰੀ ਸਵਾਲ ਇਹ ਹੈ ਕਿ ਤੁਹਾਡੀਆਂ ਸੰਸਥਾਵਾਂ ਜਿਹੜੀਆਂ ਆਸਟ੍ਰੇਲੀਆ ਦੀਆਂ ਗੱਲ ਕਰ ਰਹੇ ਸੀ ਆਪਾਂ ਉਹ ਹੁਣ ਕਿਸ ਕਿਸ ਗੱਲ 'ਤੇ ਵਰਕ ਕਰ ਰਹੀਆਂ ਨੇ ਇਹ ਬੈਨ ਹਟਾਉਣ 'ਤੇ ਕਰ ਰਹੀਆਂ ਨੇ ਜਾਂ ਇਹ ਕਰ ਰਹੀਆਂ ਨੇ ਕਿ ਕੋਈ ਨਾ ਕੋਈ ਇਹਦਾ ਸਾਈਜ਼ ਤੈਅ ਕੀਤਾ ਜਾਵੇ ਹਰ ਜਗ੍ਹਾ ਜਹਾਜ਼ 'ਚ ਵੀ ਮੇਰੇ ਖਿਆਲ ਸਕੂਲਾਂ 'ਚ ਵੀ ਦਫ਼ਤਰਾਂ 'ਚ ਵੀ ਬੈਨ ਤਾਂ ਟੈਂਪਰੇਰੀਲੀ ਲੱਗਿਆ ਹੋਇਆ ਜਿਹੜਾ ਲਾਗ ਆ ਉੱਥੇ ਉਹਦੇ ਵੱਲੋਂ ਅਲਾਓ ਹੀ ਆ ਉਹ ਟੈਂਪਰੇਰੀਲੀ ਕਹਿੰਦੇ ਨਹੀਂ ਹੁੰਦੇ ਕਿ ਟੈਂਪੋ ਚੈੱਕ ਕਰ ਰਹੇ ਨੇ ਉਹ ਵੀ ਕਮਿਊਨਿਟੀ ਦਾ ਸਮਵੇਅਰ ਕਿ ਕਮਿਊਨਿਟੀ ਕੀ ਰਿਐਕਟ ਕਰਦੀ ਹੈ ਇਸ ਦੇ ਉੱਪਰ ਹੋ ਸਕਦਾ ਦੂਜੀ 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 ਜਿਹੜੀ ਕਮਿਊਨਿਟੀ ਹੈ ਜਾਂ ਦੂਜੇ ਬੱਚਿਆਂ ਦੇ ਫੈਮਿਲੀ ਨੇ ਉਹਨਾਂ ਨੂੰ ਸ਼ਾਂਤ ਕਰਨ ਵਾਸਤੇ ਵੀ ਆ ਦੇਖੋ ਅਸੀਂ ਆ ਕਰ ਦਿੱਤਾ ਹੈ ਹਾਂ ਇਹ ਵੀ ਹੋ ਸਕਦਾ ਹਜੇ ਫਿਲਹਾਲ ਹਾਂਜੀ ਹਾਂ ਤਾਂ ਜਿਹੜੀ ਇਸ ਦੇ ਵਿੱਚ ਪੋਜ਼ਿਟਿਵ ਥਿੰਗ ਜਿਹੜੀ ਨਿਕਲ ਕੇ ਆ ਸਕਦੀ ਹੈ ਬਾਹਰ ਉਹ ਇਹੀ ਹੈ ਜੱਗੀ ਜੀ ਕਿ ਆਉਣ ਵਾਲੇ ਸਮੇਂ ਵਾਸਤੇ ਇੱਕ ਪ੍ਰੋਪਰ ਡਾਕੂਮੈਂਟੇਸ਼ਨ ਬਣ ਸਕਦੀ ਹੈ ਇਸ ਪੂਰੇ ਸਬਜੈਕਟ ਦੇ ਉੱਪਰ ਤਾਂ ਜੋ ਇੱਕ ਫੇਅਰ ਪਾਲਿਸੀ ਹੋਵੇ ਵਿਨ ਵਿਨ ਹੋਵੇ ਇੱਕ ਸਾਇਜ਼ ਨਿਰਧਾਰਿਤ ਹੋ ਜਾਵੇ ਔਰ ਇਹ ਨਾ ਹੋਵੇ ਕਿ ਬੈਨ ਹੀ ਹੋਵੇ ਬਿਕੋਜ਼ ਉਹ ਤਾਂ ਰਿਲੀਜੀਅਸ ਤਾਂ ਫਿਰ ਹੋਰ ਬਹੁਤ ਸਾਰੀਆਂ ਚੀਜ਼ਾਂ ਬੈਨ ਹੋਣੀਆਂ ਚਾਹੀਦੀਆਂ ਨੇ ਜਿਹੜੀਆਂ ਤਾਂ ਕਾਉਂਸਲਿੰਗ ਨਹੀਂ ਹੋਈ ਬਹੁਤ ਸਾਰਾ ਕੁਛ ਆ ਉਹਦੇ ਵਿੱਚ ਬਹੁਤ ਵੱਡਾ ਮੈਟਰ ਜਿਹੜਾ ਪਿੱਛੇ ਖੜਾ ਹੁੰਦਾ ਹੈਗਾ ਤੇ ਹਾਂ ਇੰਡੀਆ ਦੇ ਵਿੱਚ ਮੀਡੀਆ ਜਿਹੜਾ ਰਿਐਕਟ ਕਰ ਰਿਹਾ ਜਾਂ ਹੋਰ ਕਈ ਵਾਰੀ ਪੂਰੀ ਇਨਫੋਰਮੇਸ਼ਨ ਨਹੀਂ ਹੁੰਦੀ ਤਾਂ ਉਸਨੂੰ ਸਿੱਧਾ ਹੀ ਜ਼ਿਆਦਾ ਧਰਮ ਦੇ ਨਾਲ ਜੋੜ ਲੈਣਾ ਉਹਦੇ ਵੀ ਮੈਂ ਬਹੁਤ ਜ਼ਿਆਦਾ ਹੱਕ ਦੇ ਵਿੱਚ ਨਹੀਂ ਹਾਂ ਪਰ ਹਾਂ ਧਾਰਮਿਕ ਜਿਹੜੇ ਸਾਡੇ ਰਾਈਟਸ ਨੇ ਉਹਨਾਂ ਦੀ ਜਿਹੜੀ ਰਾਖੀ ਜ਼ਰੂਰ ਹੋਣੀ ਚਾਹੀਦੀ ਹੈ ਨੋ ਮੈਟਰ ਵਿੱਚ ਰਿਲੀਜਨ ਯੂ ਬਿਲਕੁਲ ਚਲੋ ਮਿਹਰਬਾਨੀ ਜੀ ਬਹੁਤ ਤੁਹਾਡੀ ਪੈਰੀਵਾਲ ਸਾਹਿਬ ਤੁਸੀਂ ਸਾਡੇ ਨਾਲ ਜੁੜੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਰੋਬੀ ਬੈਨੀਪਾਲ ਸਾਹਿਬ ਮੀਡੀਆ ਦੇ ਨਾਲ ਲੰਬੇ ਸਮੇਂ ਤੋਂ ਔਰ ਜਾਣਕਾਰੀ ਕਾਫੀ ਡੂੰਘਾਈ ਤੱਕ ਜਾ ਕੇ ਗੱਲ ਕਰਦੇ ਨੇ ਜਦੋਂ ਵੀ ਕਰਦੇ ਨੇ ਫਿਰ ਵੀ ਵਿਚਾਰ ਕਿਸੇ ਦੇ ਕਿਸੇ ਨਾਲ ਨਹੀਂ ਹੋ ਸਕਦਾ ਨਾ ਮਿਲਣ ਕਿਸੇ ਨੂੰ ਮੇਰੇ ਵਿਚਾਰ ਚੰਗੇ ਨਾ ਲੱਗਣ ਕਿਸੇ ਨੂੰ ਰੋਬੀ ਬੈਨੀਪਾਲ ਦੇ ਵਿਚਾਰ ਚੰਗੇ ਨਾ ਲੱਗਣ ਕਿਸੇ ਕਾਲਰ ਨੂੰ ਕਿਸੇ ਕਾਲਰ ਦੇ ਵਿਚਾਰ ਚੰਗੇ ਨਾ ਲੱਗਣ ਇਹ ਇੱਕ ਅਲੱਗ ਵਿਸ਼ਾ ਹੈ ਪਰ ਤੁਸੀਂ ਆਪਣੇ ਵਿਚਾਰ ਜ਼ਰੂਰ ਪੇਸ਼ ਕਰ ਸਕਦੇ ਹੋ ਮਸਲਾ ਧਰਮ ਦਾ ਵੀ ਹੈ ਅਤੇ ਮਸਲਾ ਸੋਸ਼ਲ ਇਸ਼ੂ ਵੀ ਹੈਗਾ ਸਮਾਜਿਕ ਵੀ ਹੈ ਅਤੇ ਨਾਲ ਨਾਲ ਮਸਲਾ ਕਾਨੂੰਨ ਦਾ ਵੀ ਹੈਗਾ ਕੀ ਤੁਹਾਡੇ ਵਿਚਾਰ ਨੇ ਕਾਲਾ ਲਵਾਂਗੇ ਬ੍ਰੇਕ ਤੋਂ ਬਾਅਦ ਦੇਖਦੇ ਰਹੋ ਜਸ ਪੰਜਾਬੀ ਬਾਅਦ ਇੱਕ ਵਾਰ ਫਿਰ ਹਾਜ਼ਰ ਹਾਂ ਅਤੇ ਨਾਲ ਨਾਲ ਕਾਲਾਂ ਵਾਲੇ ਪਾਸੇ ਚੱਲਦੇ ਹਾਂ ਕੀ ਵਿਚਾਰ ਨੇ ਤੁਹਾਡੇ ਜੀ ਆਪਾਂ ਗੱਲ ਤਿੰਨੋਂ ਚੀਜ਼ਾਂ ਨੇ ਮਤਲਬ ਹੁਣ ਤਾਂ ਚੌਥੀ ਵੀ ਨਾਲ ਜੁੜ ਗਈ ਪਹਿਲਾਂ ਤਿੰਨ ਹੀ ਸੀਗੀਆਂ ਧਾਰਮਿਕ ਸੀ ਸਮਾਜਿਕ ਸੀ ਕਾਨੂੰਨੀ ਸੀ ਅਤੇ ਹੁਣ ਰਾਜਨੀਤੀ ਦੀ ਵੀ ਗੱਲ ਨਾਲ ਆ ਗਈ ਚਾਰੇ ਚੀਜ਼ਾਂ ਦੇਖਣੀਆਂ ਪੈਣਗੀਆਂ ਇਹੀ ਕੇਸ ਅਗਰ ਭਾਰਤ ਦੇ ਵਿੱਚ ਹੋਇਆ ਹੁੰਦਾ ਤਾਂ ਇਹਦਾ ਕੁਛ ਦਾ ਕੁਛ ਰੰਗ ਬਣਾ ਦੇਣਾ ਸੀਗਾ ਰਾਜਨੀਤੀ ਵਾਲਿਆਂ ਨੇ ਕੁਛ ਦਾ ਕੁਛ ਬਣਾ ਦੇਣਾ ਸੀ ਇਸ ਕੇਸ ਦਾ ਆਸਟ੍ਰੇਲੀਆ ਦੇ ਵਿੱਚ ਰਾਜਨੀਤੀ ਇਸ ਉੱਪਰ ਕੋਈ ਨਹੀਂ ਹੋਈ ਹੈਗੀ ਸਿਰਫ ਕਾਨੂੰਨ ਦੀ ਗੱਲ ਹੀ ਕੀਤੀ ਜਾ ਰਹੀ ਹੈ ਤੁਹਾਡੇ ਕੀ ਵਿਚਾਰ ਨੇ ਅਸੀਂ ਗੱਲ ਕਰਨੀ ਚਾਹਾਂਗੇ ਜੀ ਸਤਿ ਸ਼੍ਰੀ ਅਕਾਲ ਜੀ ਤੁਸੀਂ ਆਉਂਦੇ ਰਹੋ ਆਪਣਾ ਖੁਰਾਣਾ ਸਾਹਿਬ ਹਾਂਜੀ ਥੈਂਕ ਯੂ ਜੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ ਮਿਹਰਬਾਨੀ ਜੱਗੀ ਸਾਹਿਬ ਪਹਿਲੇ ਤਾਂ ਮੈਂ ਤੁਹਾਡਾ ਧੰਨਵਾਦ ਕਰਨਾ ਚਾਹਾਂਗਾ ਕਿ ਤੁਸੀਂ ਇਹ ਪ੍ਰੋਗਰਾਮ ਅੱਜ ਲੈ ਕੇ ਆਏ ਹੋ ਜੀ ਆਪਣੇ ਜਲਵਿਆਂ ਦੇ ਵਿੱਚ ਇਸ ਪ੍ਰੋਗਰਾਮ ਨੂੰ ਸ਼ਾਮਿਲ ਕੀਤਾ ਜੀ
ਮੈਂ ਗੱਲ ਸ਼ੁਰੂ ਕਰਾਂਗਾ, ਮੈਂ ਤੁਹਾਡਾ ਜ਼ਿਆਦਾ ਟਾਈਮ ਨਹੀਂ ਲਾਂਗਾ। ਹਾਂਜੀ ਟਾਈਮ ਥੋੜਾ ਜਿਹਾ। ਕੋਈ 50-60 ਸਾਲ ਪਹਿਲੇ ਇੱਕ ਮੇਰਾ ਕਜ਼ਨ ਕੈਨੇਡਾ ਗਿਆ, ਉਹਨੇ PhD ਕੀਤੀ ਹੋਈ ਸੀ ਜੀ, ਤੇ ਉਹ ਕਰਿਆ ਜਾ ਕੇ ਜਦੋਂ ਇੰਡੀਆ ਤੋਂ ਗਏ ਤੇ ਉਹਨਾਂ ਨੇ ਕੇਸ ਕਤਲ ਕਰਾ ਲਏ। ਅੱਛਾ ਜੀ। ਤੇ ਮੈਂ ਉਦੋਂ ਬੱਚਾ ਸਾਹਿਬ, ਤੇ ਮੈਂ ਉਹਨਾਂ ਨੂੰ ਕਿਹਾ ਵੀਰ ਜੀ ਇਹ ਕੀ ਕੀਤਾ ਤੁਸੀਂ? ਉਹਨਾਂ ਨੇ ਮੈਨੂੰ ਹੱਸ ਕੇ ਕਿਹਾ, ਕਹਿੰਦਾ ਇਫ ਯੂ ਥਿੰਕ ਇਟ ਰੈਲੀਜੀਅਸਲੀ ਇਟ ਇਜ਼ ਐਵਰੀਥਿੰਗ, ਇਫ ਇਟ ਇਜ਼ ਯੂ ਥਿੰਕ ਇਟ ਇੰਟੈਲੀਜੈਂਟਲੀ। ਤੇ ਉਦੋਂ ਉਹਨਾਂ ਨੇ ਵਰਡ ਯੂਜ਼ ਕੀਤਾ ਸੀ ਸਾਲ ਬੋਗਸ। ਅੱਛਾ। ਮੈਂ ਜਿਹੜੇ ਮੇਰੇ ਜਿਹੜੇ ਸਰੋਤੇ ਨੇ ਨਾ, ਕਿਉਂਕਿ ਇਹ ਸ਼ਾਇਦ ਨਾਰਾਜ਼ ਹੋ ਜਾਣ ਕਿ ਮੈਂ ਇਹ ਗੱਲ ਕਹਿਣ ਦੀ ਗੁਸਤਾਖੀ ਕਰ ਰਿਹਾ, ਮੈਂ ਉਹਦੇ ਕਹਿ ਰਿਹਾ। ਹੁਣ ਮੈਂ ਦੂਜੀ ਗੱਲ ਆਵਾਂਗਾ, ਡਾਕਟਰ ਮਨਮੋਹਨ ਸਿੰਘ ਜਦੋਂ ਸਾਡੇ ਪ੍ਰਾਈਮ ਮਿਨਿਸਟਰ ਬਣੇ, ਸਿੱਖ ਪ੍ਰਾਈਮ ਮਿਨਿਸਟਰ ਬਣੇ ਜਿਹਨਾਂ ਨੇ ਹਿਸਟਰੀ ਕ੍ਰੀਏਟ ਕੀਤੀ, ਬਿਲਕੁਲ ਉਦੋਂ ਇਹੋ ਜਿਹਾ ਮਸਲਾ ਫਰਾਂਸ ਦੇ ਵਿੱਚ ਆਇਆ ਸੀ, ਪੱਗ ਦਾ ਮਸਲਾ। ਹਾਂਜੀ, ਫਰਾਂਸ ਦਾ ਰੌਲਾ ਪਿਆ ਸੀ ਸਾਡੇ ਸਿੱਖ। ਹਾਂ ਜੀ, ਉਹ ਜਾ ਕੇ ਡਾਕਟਰ ਮਨਮੋਹਨ ਸਿੰਘ ਜਾ ਕੇ ਫਰਾਂਸ ਦੇ ਵਿੱਚ ਇਹ ਮਸਲਾ ਹੱਲ ਕਰਕੇ ਕਿਉਂ ਨਹੀਂ ਆਇਆ? ਉਹ ਭਾਈ ਅਸੀਂ ਤੇ ਗੁਰਦੁਆਰਿਆਂ ਚ ਪੱਗਾਂ ਲਾਉਂਦੇ ਫਿਰਦੇ ਹਾਂ ਜਗ੍ਹਾ ਜਗ੍ਹਾ ਤੇ, ਸਭ ਤੋਂ ਸਾਡੇ ਸਿੱਖ ਜਿਹੜੇ ਭਰਾ ਜਿਹੜੇ ਹੈਗੇ ਨੇ ਇੱਕ ਦੂਜੇ ਦੀ ਪੱਗਾਂ, ਤੇ ਡਾਕਟਰ ਮਨਮੋਹਨ ਸਿੰਘ ਦਾ ਇਹ ਚੀਜ਼ ਹੀ ਤੁਹਾਡਾ ਖਾਲਸਾ ਕੀ ਕਹਿੰਦੇ ਨੇ ਪੰਥ ਦਾ ਪ੍ਰਾਈਮ ਮਿਨਿਸਟਰ ਹੈਗਾ। ਨਹੀਂ, ਅਸਲ 'ਚ ਕਈ ਚੀਜ਼ਾਂ ਅਸੀਂ ਦੇਖਦੇ ਨਹੀਂ ਖੁਰਾਣਾ ਸਾਹਿਬ, ਅਸੀਂ ਅਸਲ 'ਚ ਕਾਨੂੰਨ ਨੂੰ ਜਦੋਂ ਪਾਸੇ ਕਰਦੇ, ਅੱਖੋਂ ਪਰੋਖ ਕਰਦੇ, ਉਦੋਂ ਬਹੁਤ ਜ਼ਿਆਦਾ ਇਹੋ ਜਿਹੇ ਮਸਲੇ ਖੜ੍ਹੇ ਹੋ ਜਾਂਦੇ। ਦੇਖੋ ਇਹੋ ਹੀ ਗੱਲ ਹੈ, ਜਿਹੜੀ ਸਾਡੀ ਐਡਰੈਸ ਹੈ ਪੱਗ ਪੱਗ ਦੀ ਜਿਹੜੀ ਹੈਗੀ ਹੈ, ਇਹ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਐਡਰੈਸ ਬਖੀ ਸੀਗੀ ਅਖੀਰ ਤੇ, ਉਹ ਇਹ ਦੱਸੀ ਸੀ ਕਿ ਉਹ ਵਾਰੀਅਰ ਜਿਹੜੀ ਹੈਗੀ ਹੈ ਜਾਈਏ ਜੰਗ ਦੇ ਮੈਦਾਨ 'ਚ ਜਾਈਏ, ਹਰ ਕੋਈ ਆਪਣੀ ਆਪਣੀ ਬਾਨੂ ਮਤੀ ਨੇ ਕੁਨਬਾ ਜੋੜਾ ਖਾਸੇ ਬਾਤ ਹੈਗਾ, ਹਰ ਕੋਈ ਇਹ ਕਹੇਗਾ ਜੀ ਕੀ ਮਸਲਾ ਜਿਹੜਾ ਕੀ ਹੈਗਾ। ਇਸ ਕਰਕੇ ਸਾਨੂੰ ਇਹ ਸੋਚਣਾ ਪਏਗਾ, ਅਸੀਂ ਸਿੱਖੀ ਦਾ ਵਪਾਰ ਕਰਨ ਲੱਗ ਪਏ ਆ ਜੀ, ਪ੍ਰਚਾਰ ਦੀ ਬਚਾਏ ਵਪਾਰ ਕਰਨ ਲੱਗ ਪਏ। ਔਰ ਸਾਨੂੰ ਇਹ ਗੱਲ ਤਾਂ ਪੱਕੀ ਹੈ ਜੀ ਕਿ ਅਸੀਂ ਜਿਸ ਮੁਲਕ 'ਚ ਰਹਿੰਦੇ ਹਾਂ, ਸਾਨੂੰ ਉਹਨਾਂ ਦੇ ਕਾਨੂੰਨ ਤਾਂ ਮੰਨ, ਜਦੋਂ ਬਾਕੀ ਸਾਰੇ ਕਾਨੂੰਨ ਮੰਨਦੇ ਹਾਂ ਤਾਂ ਸਾਰੇ ਹੀ ਕਾਨੂੰਨ ਮੰਨਣੇ ਪੈਣਗੇ। ਇਹ ਵੀ ਮਿਹਰਬਾਨੀ ਤੁਹਾਡੀ, ਤੁਸੀਂ ਆਪਣੇ ਗੁਰਦੁਆਰੇ, ਮੈਨੂੰ ਗੱਲ ਪੂਰੀ, ਆਪਣੇ ਗੁਰਦੁਆਰਿਆਂ ਦੇ ਵਿੱਚ ਤੁਸੀਂ ਉਹ ਕਾਨੂੰਨ ਲਾਗੂ ਕਰੋ ਨਾ, ਜ਼ਰੂਰ ਕਰਦੇ ਆ ਅਸੀਂ, ਜੇ ਨਹੀਂ ਅਮਰ ਛਕਿਆ ਤਾਂ ਸਾਰਾ ਕੁਝ ਨਹੀਂ ਹੈਗਾ, ਅਸੀਂ ਗੁਰਦੁਆਰਿਆਂ ਤੋਂ ਸ਼ੁਰੂ ਕਰੀਏ, ਅਸੀਂ ਉੱਥੇ ਲੜਾਈ ਝਗੜੇ ਬੰਦ ਕਰੀਏ, ਬਿਲਕੁਲ ਜਿੱਥੇ ਵੀ ਬੈਠੇ ਹਾਂ ਅਸੀਂ। ਮਿਹਰਬਾਨੀ ਮਿਹਰਬਾਨੀ ਸਿੱਖੀ ਬਸ, ਓਕੇ ਮਿਹਰਬਾਨੀ ਜੀ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਰਹੋ। ਸਰਦਾਰ ਸੁਰਿੰਦਰ ਸਿੰਘ ਜੀ, ਹਾਂਜੀ, ਸਰਦਾਰ ਜਗਤਾਰ ਸਿੰਘ ਜੱਗੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ। ਹਾਂਜੀ, ਕੀ ਵਿਚਾਰ ਨੇ? ਇਹ ਜਿਹੜਾ ਮਸਲਾ ਆ, ਇਹ ਤਾਂ ਅਸੀਂ ਅਸਲ ਦੱਸ ਨਹੀਂ ਸਕੇ, ਅਸੀਂ ਇਹਨੂੰ ਨਾ ਲੁਕੋਈ ਜਾਂਦੇ ਹਾਂ, ਜਿੱਦਾਂ ਹੋਰ ਗੱਲਾਂ 'ਤੇ ਅਸੀਂ ਅਵੇਅਰਨੈਸ ਨਹੀਂ ਕਰ ਸਕੇ ਲੋਕਾਂ ਨੂੰ ਵੀ ਅਸੀਂ ਹੈ ਕੌਣ ਲੋਕ ਹਾਂ, ਕਿੱਦਾਂ ਆ ਆਪਣੀਆਂ ਲੜਾਈਆਂ 'ਚ ਉਲਝ ਕੇ, ਅਤੇ ਮਸਲੇ ਅਸੀਂ ਬਾਹਰ ਨਹੀਂ ਕੱਢ ਸਕੇ। ਇਸ ਕਰਕੇ ਇਹ ਜਿਹੜਾ ਵੀ ਬੰਦਾ ਇਹ ਹਥਿਆਰ ਦੇ ਤੌਰ 'ਤੇ ਇਹਨਾਂ ਨੂੰ, ਇਹਨਾਂ ਲੋਕਾਂ ਨੂੰ ਇਹ ਆ ਵੀ ਹਥਿਆਰ ਹੀ ਆ, ਹੈ ਨਾ, ਕਿਉਂਕਿ ਸਾਡੇ ਕੋਲ ਵੀ ਮੇਰੇ ਨਾਲ ਵੀ ਕਈ ਵਾਰ, ਇੱਕ ਵਾਰੀ ਅਸੀਂ ਨਿਊ ਮਸੀਕੋ ਸੀਗੇ ਅਤੇ ਸਾਨੂੰ ਪੁਲਿਸ ਵਾਲੇ ਨੇ ਘੇਰਿਆ, ਅਤੇ ਉਹ ਮੈਂ ਜਦੋਂ ਮੈਨੂੰ ਲੱਗੀ ਨਾ ਟੋਣ 'ਤੇ, ਜਦ ਥੱਲੇ ਉਹਨੂੰ ਦੇਖਿਆ ਝੱਗੇ ਦੇ ਹੱਥ ਲੱਗਾ, ਉਹ ਕਿਰਪਾਨ ਨੂੰ ਹੱਥ ਲੱਗਾ ਤਾਂ ਟੱਪ ਕੇ ਪਰੇ ਹੋ ਗਈ, ਕਹਿੰਦੀ ਕਿ ਤੂੰ ਨੈਫ ਪਾਈ ਹੋਆ ਥੱਲੇ, ਹੈ ਨਾ। ਮੈਂ ਹੁਣ, ਮੈਨੂੰ ਫਿਰ ਨਹੀਂ ਬੋਲੀ ਤਾਂ ਆਉਂਦੀ ਨਹੀਂ, ਮਾੜਾ ਮੋਟਾ ਸਮਝਾਇਆ ਸਾਡਾ ਡੀਜੀ ਨੇ, ਇਹ ਅਸਲ ਸਾਡੇ ਬੇਸਮਝੀ ਦੀਆਂ ਗੱਲਾਂ ਸੀ, ਇਹਨਾਂ ਨੂੰ ਸਮਝਾ ਨਹੀਂ ਸਕੇ ਵੀ ਇਹ ਸਾਡਾ ਧਰਮ ਦਾ ਚਿੰਨ੍ਹ ਆ, ਕਿਉਂਕਿ ਆਗੂਆਂ ਤਾਂ ਹੋਰ ਗੱਲਾਂ 'ਚੋਂ ਵਿਹਲਾ ਨਹੀਂ ਹੈਗੀਆਂ। ਇਹਦੀ ਸੁਰਿੰਦਰ ਸਿੰਘ ਜੀ ਬਿਲਕੁਲ ਤੁਹਾਡੀ ਸਹੀ ਆ, ਅਸੀਂ ਗੱਲ ਜਿਹੜੀ ਦਸਤਾਰ ਦੀ ਕਰਦੇ ਹਾਂ, ਉਹ ਪਛਾਣ ਦੀ ਗੱਲ ਕਰਦੇ, ਉਹ ਕਾਫੀ ਹੱਦ ਤੱਕ ਉਹ 'ਚ ਕਾਮਯਾਬ ਹੋ ਗਏ, ਲੇਕਿਨ ਧਾਰਮਿਕ ਚਿੰਨ੍ਹ ਸਾਡਾ ਇਹ ਹੈ ਵੀ ਇਹ ਕਿੱਥੇ ਕਿੱਥੇ ਪਾਉਣਾ, ਕਿੱਥੇ ਕਿੱਥੇ ਕਿੱਦਾਂ, ਉਹ ਨਹੀਂ ਉਹਦੇ 'ਚ ਮੇਰੇ ਖਿਆਲ ਕਿਸੇ ਵੀ ਜਿਹੜੀਆਂ ਅਸੀਂ ਵੱਡੀਆਂ ਸਾਡੀ ਸੰਸਥਾ ਹੈਗੀ ਆ ਮੇਨ ਪੰਜਾਬ ਦੀ, ਉਹਨਾਂ ਨੇ ਨਹੀਂ ਇਸ ਵਿਸ਼ੇ 'ਤੇ ਕੁਛ ਕੀਤਾ ਮੇਰੇ ਖਿਆਲ। ਨਹੀਂ, ਖਿਆਲ ਹੀ ਨਹੀਂ ਕਿਸੇ ਦਾ, ਇੱਧਰ ਨੂੰ ਕੋਈ ਗੱਲੇ ਨਹੀਂ ਆ, ਉਹ ਤਾਂ ਰੌਲੀ ਵੀ ਸਹੀ ਪੈਣੀ, ਦਸਤਾਰਾਂ ਤਾਂ ਉੱਥੇ ਰੋਜ਼ ਲਾਈ ਜਾਂਦੇ, ਉਹ ਤਾਂ ਸਿਆਸਤ ਕਰਦੇ, ਉਹਨਾਂ ਨੂੰ ਪਿਆਰ ਨਹੀਂ ਇਹਨਾਂ ਗੱਲਾਂ ਦੇ ਨਾਲ ਵੀ ਸਾਡੀ ਦਸਤਾਰ ਲੈਂਦੀ ਲਹਿੰਦੀਆਂ ਲਈ ਜਾਣ, ਉੱਥੇ ਇੱਕ ਦੂਜੇ ਦੀਆਂ ਇੱਕ ਮਿੰਟ 'ਚ ਲਾਹ ਦੇ, ਗੁਰਦੁਆਰਿਆਂ 'ਚ ਕੀ ਕਰਦੇ ਹਾਂ, ਇੱਥੇ ਜੇ ਲੜਾਈ ਹੁੰਦੀ ਆ ਦਸਤਾਰਾਂ ਤਾਂ ਇੱਕ ਪਾਸੇ, ਇਹ ਤਾਂ ਧੌਣਾ ਲਾ ਕੇ ਸੁੱਟ ਦਿੰਦੇ ਹਾਂ। ਮਤਲਬ ਗੱਲ ਆ ਵੀ ਅਸੀਂ ਜਿਹੜਾ, ਮਤਲਬ ਅਸੀਂ ਅੰਦਰੋਂ, ਜਿੱਦਾਂ ਭਾਜੀ ਰੂਪੀ ਨੇ ਕਿਹਾ ਵੀ ਅੰਦਰੋਂ ਬਾਹਰੋਂ ਅਸੀਂ ਸਿੱਖ ਨਹੀਂ ਬਣੇ, ਅਸੀਂ ਦਿਖਾਵਾ ਜ਼ਿਆਦਾ ਕਰਦੇ ਹਾਂ, ਤੇ ਸਾਡੇ ਅੰਦਰ ਹੈ ਨਹੀਂ ਉਹ ਗੱਲਾਂ, ਤੇ ਇੱਕ ਅਸੀਂ ਗੁੱਸੇ 'ਚ ਬਹੁਤ ਛੇਤੀ ਆ ਜਾਂਦੇ, ਦਵਾ ਸੱਟ ਆ ਕੇ ਤਾਂ ਆਪਣੇ ਦਵਾ ਸੱਟ ਹਥਿਆਰ ਨੂੰ ਹੱਥ ਪਾਉਂਦੇ ਹਾਂ। ਇੱਥੇ ਸੁਰਿੰਦਰ ਸਿੰਘ ਜੀ, ਅਸੀਂ ਜੇ ਗੱਲ ਕਰੀਏ ਬੱਚੇ ਦੀ, ਉਸ ਦੀ ਗੱਲ ਕਰੀਏ, ਚਲੋ ਅਸੀਂ ਉਸ ਵਿਸ਼ੇ 'ਤੇ ਜਾਈਏ, ਇੱਕ ਪੱਖ ਤਾਂ ਇਹ ਹੈ ਕਿ ਜੇ ਉਸ ਸਮੇਂ ਬੱਚੇ ਦੇ ਹੱਥ ਕੁਛ ਵੀ ਹੁੰਦਾ, ਉਹਨੇ ਮਾਰ ਦੇਣਾ ਸੀ,
ਬਿਲਕੁਲ ਬਿਲਕੁਲ ਤੇ ਉਹ ਹੁਣ ਕਿਰਪਾਨ ਸੀਗੀ ਉਹ ਕਿਰਪਾਨ ਮਾਰਤੀ। ਦੂਜਾ ਪੱਖ ਇਹ ਹੈ ਵੀ ਕੀ ਇਸ ਹੱਦ ਤੱਕ ਜਾਇਜ਼ ਬਣਦਾ ਬੱਚੇ ਦਾ ਵੀ ਜੇ ਚਲੋ ਕਿਹਾ ਸੀ ਕੁਛ ਪ੍ਰਿੰਸੀਪਲ ਕੋਲ ਬਣਦੇ ਕਿਉਂਕਿ ਇੱਥੇ ਲਾਅ ਬਹੁਤ ਸਖਤ ਨੇ ਬੁਲਿੰਗ ਦੇ ਖਿਲਾਫ ਅਤੇ ਪ੍ਰਿੰਸੀਪਲ ਕੋਲ ਜਾਣਾ ਚਾਹੀਦਾ ਸੀ ਜਾਂ ਕੀ ਕਰਨਾ ਚਾਹੀਦਾ ਸੀ ਇਹ ਪੱਖ ਇਹ ਗੱਲ ਹੈਗੀ ਆ। ਉਹੀ ਗੱਲ ਹੈ ਨਾ ਅਸੀਂ ਘਰ ਜਿੱਦਾਂ ਅਸੀਂ ਨਾ ਤਾਂ ਬੱਚਿਆਂ ਨੂੰ ਸਮਝਾ ਸਕੇ ਨਾ ਅਸੀਂ ਅਸੀਂ ਆਪ ਨਹੀਂ ਸਮਝੇ ਬੱਚਿਆਂ ਨੂੰ ਅਸੀਂ ਕੀ ਸਮਝਾਉਣਾ ਸੀ। ਛੱਡ ਤੈ ਚਾ ਕੇ ਉਹ ਕੰਮ ਕਰ ਬਹਿੰਦੇ, ਚਲੋ ਤੁਹਾਡੇ ਕੋਲ ਪ੍ਰਿੰਸੀਪਲ ਹੈਗਾ ਉਹਦੇ ਕੋਲ ਸ਼ਿਕਾਇਤ ਕਰੋ ਵੀ ਮੈਨੂੰ ਇੱਦਾਂ ਬੱਚੇ ਕਹਿੰਦੇ ਨਾਲ ਦੇ, ਹੈ ਨਾ। ਮਿਹਰਬਾਨੀ ਤੇ ਅਸੀਂ ਉੱਠ ਕੇ ਹੱਲਾ ਕਰ ਦਿੰਦੇ, ਇਹ ਨਹੀਂ ਕਰਨਾ ਚਾਹੀਦਾ। ਮਿਹਰਬਾਨੀ ਬਹੁਤ ਮਿਹਰਬਾਨੀ ਜੀ ਕਾਲ ਕਰਨ ਵਾਸਤੇ, ਤੁਹਾਡਾ ਧੰਨਵਾਦ। ਕਾਲਾਂ ਬਹੁਤ ਸਾਰੀਆਂ ਆਈਆਂ ਹੋਈਆਂ ਨੇ ਸਾਡੇ ਦਰਸ਼ਕਾਂ ਦੀਆਂ, ਇੱਕ ਕਾਲ ਹੋਰ ਲੈ ਕੇ ਬ੍ਰੇਕ ਲੈ ਲਾਂਗੇ। ਹਾਂਜੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਣੇ ਰਹੋ ਜੀ। ਆਪਣੀ ਪੀੜੀ ਥੱਲੇ ਸੋਟਾ ਫੇਰਨ, ਗੁਰੂ ਗ੍ਰੰਥ ਸਾਹਿਬ ਦੀ ਕਿੰਨੀ ਬੇਅਦਬੀ ਹੋਈ ਆ ਉਹ ਵੀ ਸਾਡੇ ਪੰਜਾਬ ਦੇ ਉੱਤੇ ਕਿੰਨੀ ਵਾਰੀ ਸਾੜਿਆ ਗਿਆ ਕਿ ਉਹਨਾਂ ਨੇ ਕਦੇ ਇਨਸਾਫ਼ ਕਿਸੇ ਨੂੰ ਦਵਾਇਆ, ਜਾਂ ਉੱਥੇ ਦੀਆਂ ਸਰਕਾਰਾਂ ਨੇ ਕਿ ਸਾਨੂੰ ਤਾਂ ਮਤਾ ਦਿੰਦੇ ਨੇ ਸਾਡੇ ਇਹਨਾਂ ਮੁਲਕਾਂ ਵਿੱਚ ਸਾਡੇ ਨਾਲ ਇਨਸਾਫ਼ ਹੁੰਦਾ ਔਰ ਗੌਰਮੈਂਟ ਐਕਸ਼ਨ ਲੈਂਦੀ ਆ, ਪੁਲਿਸ ਐਕਸ਼ਨ ਲੈਂਦੀ ਆ, ਰਾਈਟ ਦੇ ਲੈਂਦੀ ਆ। ਰਾਜਨੀਤੀ ਵਿੱਚ ਇਨਵੋਲਵ ਨਹੀਂ, ਕਾਨੂੰਨ ਦੇ ਵਿੱਚ ਰਾਜਨੀਤੀ ਇਨਵੋਲਵ ਨਹੀਂ ਹੈ, ਕਾਨੂੰਨ ਰਾਜਨੀਤੀ ਦਾ ਤੋਤਾ ਨਹੀਂ ਹੈਗਾ ਪਿੰਜਰੇ ਦਾ ਇੱਧਰ ਬਾਹਰਲੇ ਮੁਲਕਾਂ 'ਚ, ਇਹ ਗੱਲ ਵਧੀਆ ਹੈ। ਇਹ ਸ਼੍ਰੋਮਣੀ ਕਮੇਟੀ ਨੂੰ ਕੀ ਪਤਾ ਸਾਡੇ ਇਹਨਾਂ ਦੇਸ਼ਾਂ ਦੇ ਕੀ ਲਾ ਨੇ, ਅਸੀਂ ਇੱਥੇ ਲਾ ਦੀ ਰਿਸਪੈਕਟ ਕਰਦੇ ਹਾਂ। ਬਿਲਕੁਲ ਬਿਲਕੁਲ, ਜਿਹੜੇ ਕੰਟਰੀ ਨੇ ਇਹ ਕਾਨੂੰਨ ਦੇ ਮੁਤਾਬਕ ਚੱਲਦੇ ਨੇ, ਤੁਹਾਡੇ ਉੱਥੇ ਇੰਡੀਆ ਦੇ ਕਾਨੂੰਨ ਨੇ ਜਿਹੜੇ ਉਹ ਰਿਸ਼ਵਤ ਦੇ ਨਾਲ ਚੱਲਦੇ। ਬਿਲਕੁਲ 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 ਜੀ ਬਿਲਕੁਲ। ਅੱਛਾ ਹੁਣ ਤੁਸੀਂ ਦੇਖੋ, ਮੈਂ ਵਾਇਲੈਂਸ ਦੇ ਹੱਕ ਵਿੱਚ ਨਹੀਂ ਹੈਗਾ, ਪਰ ਮੈਂ ਤੁਹਾਨੂੰ ਇੱਥੇ ਇਹ ਗੱਲ ਦੱਸਦਿਆ ਕਿ ਮੈਂ ਦੋ ਵਾਰ ਦਾ ਤਾਂ ਦੱਸਦਾ। ਮੇਰਾ ਬੱਚਾ 9ਵੀਂ ਕਲਾਸ ਦੇ ਵਿੱਚ ਪੜ੍ਹਦਾ ਸੀ, ਛੋਟਾ ਜੀ, ਕਲੀਨ ਸ਼ੇਵ ਜੀ। ਅੱਛਾ ਉੱਥੇ ਸਕੂਲ ਦੇ ਵਿੱਚ ਹੁਣ ਤੁਸੀਂ ਦੇਖੋ, ਪਹਿਲਾਂ ਜਿਹੜਾ ਆਸਟ੍ਰੇਲੀਆ ਦਾ ਬੱਚਾ ਉਹਦੇ ਨਾਲ ਬੁਲਿੰਗ ਹੋ ਰਹੀ ਆ, ਜ਼ਰੂਰ ਮੇਰੇ ਖਿਆਲ ਦੇ ਵਿੱਚ ਉਹਨੇ ਬੁਲਿੰਗ ਆਪਣੇ ਟੀਚਰਾਂ ਨੂੰ ਦੱਸੀ ਹੋਊ, ਕਿਉਂ ਨੀ ਕਿਸੇ ਨੇ ਐਕਸ਼ਨ ਲਿਆ, ਕਿਉਂ ਕਿਉਂ ਇੱਥੋਂ ਤੱਕ ਨੌਬਤ ਆਈ ਆ ਜੀ, ਜਿਹੜੀ ਜਿਹੜੀ ਮੁਸ਼ਕਲ ਖੜੀ ਹੋਈ ਆ। ਬੁਲਿੰਗ ਬਹੁਤ ਭੈੜੀ ਆ, ਕਿਸੇ ਦੀਆਂ ਫੀਲਿੰਗ ਨੂੰ ਹਰਟ ਕਰਨਾ, ਬਾਰ ਬਾਰ ਤੁਸੀਂ ਉਹਦੇ ਨੂੰ ਟਾਲ ਕਰਨਾ, ਬਹੁਤ ਸਾਰੇ ਭਾਰਤ ਦੀ ਗੱਲ ਕਰੀਏ, ਬਹੁਤ ਸਾਰੇ ਬੱਚਿਆਂ ਨੇ ਖੁਦਕੁਸ਼ੀਆਂ ਕਰ ਲਈਆਂ, ਰੈਗਿੰਗ ਜਦੋਂ ਉੱਥੇ ਹੁੰਦੀ, ਰੈਗਿੰਗ ਹੁੰਦੀ ਹੈ ਬੱਚਿਆਂ ਨੇ ਕਿਉਂਕਿ ਇੱਥੋਂ ਤੱਕ ਰੈਗਿੰਗ ਕਰਦੇ ਨੇ। ਭਾਰਤ ਦੀ ਗੱਲ ਕਰੀਏ ਤਾਂ ਕੱਪੜੇ ਲਵਾ ਦਿੰਦੇ ਨਵੇਂ ਸਟੂਡੈਂਟ ਦੇ, ਚਲੋ ਸਾਡੇ ਕੈਨੇਡਾ ਵੀ ਕਈ ਬੱਚਿਆਂ ਨੇ ਖੁਦਕੁਸ਼ੀਆਂ ਕੀਤੀਆਂ। ਜੀ ਜੀ ਜੀ, ਆਪਣੇ ਬ੍ਰੇਕ ਲੈਣੀ ਪੈਣੀ ਧੀਰ ਸਾਹਿਬ, ਬ੍ਰੇਕ ਲੈਣੀ ਪੈਣੀ, ਜੇ ਤਾਂ ਆਪਣੀ ਲੰਬੀ ਗੱਲ ਆ ਤਾਂ ਮੈਂ ਹੋਲਡ ਕਰਦਾ, ਅਦਰਵਾਈਜ਼ ਫੋਨ ਆਪਾਂ ਕਰ ਦਿੰਦੇ। ਮੈਂ ਹੋਲਡ ਕਰ ਲੈਂਦਾ, ਠੀਕ ਹੈ ਜੀ, ਹੋਲਡ ਕਰਦੇ ਜੀ। ਨਾਲ ਨਾਲ ਇੱਕ ਬ੍ਰੇਕ ਲੈਣੀ ਹੈ, ਬ੍ਰੇਕ ਤੋਂ ਬਾਅਦ ਜਿੰਨਾ ਸਮਾਂ ਬੱਚਾ ਜ਼ਰੂਰ ਹੋਰ ਕਾਲਾਂ ਲੈਣ ਦੀ ਕੋਸ਼ਿਸ਼ ਕਰਾਂਗੇ, ਦੇਖਦੇ ਰਹੋ ਜਸ ਪੰਜਾਬੀ। ਥੋੜ੍ਹਾ ਸਮਾਂ ਹੈਗਾ ਸੋ ਕਾਲਾਂ ਨੂੰ ਆਪਾਂ ਕੰਟੀਨਿਊ ਕਰਦੇ ਹਾਂ। ਨਾਲ ਨਾਲ ਧੀਰ ਸਾਹਿਬ ਸਾਡੇ ਨਾਲ ਜੁੜੇ ਸੀਗੇ ਬ੍ਰੇਕ ਤੋਂ ਪਹਿਲਾਂ, ਅਤੇ ਉਹਨਾਂ ਦੀ ਕਾਲ ਹੀ ਅੱਗੇ ਕੰਟੀਨਿਊ ਕਰਦੇ ਹਾਂ ਜੀ। ਧੀਰ ਸਾਹਿਬ ਗੱਲ ਕਰੋ ਜੀ ਅੱਗੇ ਕੰਟੀਨਿਊ ਜੀ। ਦੇਖੋ ਮੇਰੇ ਬੱਚੇ ਨੂੰ ਉਹ ਸਾਊਥ ਇੰਡੀਅਨ ਬੱਚੇ ਸੀਗੇ, 18-19 ਸਾਲ ਦੇ, 18-19 ਸਾਲ ਦਾ ਸੀ ਉਦੋਂ, ਉਹਨਾਂ ਨੇ ਕੰਮ ਕਰਨਾ ਸ਼ੁਰੂ ਕਰਤਾ। ਮੈਂ ਇੱਕ ਦੋ ਵਾਰੀ ਸਕੂਲ ਵੀ ਗਿਆ, ਸਕੂਲ ਵਾਲਿਆਂ ਨੇ ਕੋਈ ਐਕਸ਼ਨ ਨਹੀਂ ਲਿਆ, ਬੁਲਿੰਗ ਕਰਨ ਲੱਗ ਪਏ। ਅੱਛਾ ਜੀ। ਉਸ ਤੋਂ ਅੱਗੇ ਫਿਰ ਇੱਕ ਦਿਨ ਉਹਨਾਂ ਨੇ ਰਸਤੇ ਵਿੱਚ ਮੇਰੇ ਮੁੰਡੇ ਨੂੰ ਚਾਹਾਂ ਹਟਾ ਲਿਆ। ਉਹ ਇੱਕ ਨੇ ਗੱਲ ਨੂੰ ਗੁੱਠਾ ਦਿੱਤਾ, ਮੇਰਾ ਮੁੰਡਾ ਕਹਿੰਦਾ ਵੀ ਡੈਡੀ ਮੈਨੂੰ ਸਾਹ ਔਖਾ ਹੋਣ ਲੱਗ ਪਿਆ ਸੀ, ਹੁਣ ਬਚਾ ਕਿਵੇਂ ਹੋਇਆ, ਕੜਾ ਪਾਇਆ ਹੋਇਆ ਸੀ ਉਹਨੇ ਮੋਟਾ। ਅੱਛਾ ਜੀ। ਸਾਡੇ ਗੁਰੂਆਂ ਨੇ ਵੈਸੇ ਆਪਣੀ ਡਿਫੈਂਸ ਵਾਸਤੇ ਜਦੋਂ ਤੁਹਾਡੇ ਦੇ ਧੀਰ ਬਣੇ ਬਣੇ ਫਿਰ ਤੁਸੀਂ ਵਰਤਣਾ ਕੋਈ ਗੁਨਾਹ ਨੀ ਗਾ। ਅੱਛਾ ਉਸ ਵੇਲੇ ਫਿਰ ਉਹਨੇ ਕੜਾ ਉਹਦੇ ਮੱਥੇ ਤੇ ਮਾਰਿਆ ਤੇ ਸਾਰਾ ਮੂੰਹ ਛਿਲਕਾ, ਫਿਰ ਉਹ ਨੀ ਛੱਡਿਆ। ਅੱਛਾ ਜੀ। ਮੈਂ ਗਿਆ ਜੀ ਸਕੂਲ ਉੱਥੇ ਆਪਣੇ ਕੰਮ ਛੱਡ ਕੇ। ਅੱਛਾ ਜੀ। ਮੈਂ ਕਿਹਾ ਮੈਂ ਪੁਲਿਸ, ਮੈਂ ਖੁਦ ਪੁਲਿਸ ਬੁਲਾਈ, ਮੈਂ ਕਿਹਾ ਤੁਸੀਂ ਮੈਨੂੰ ਉਹ ਬੱਚੇ ਸਾਹਮਣੇ ਲੈ ਕੇ ਆਓ ਜਿਨ੍ਹਾਂ ਨੇ ਮੇਰੇ ਬੱਚੇ ਨੂੰ ਮਾਰਿਆ। ਮੈਂ ਕਿਹਾ ਦੇਖੋ ਆਦੋ ਤੁਸੀਂ ਗਾਂਧੀ ਦੇ ਇਹਦੇ ਲਾਰ ਹੋਇਆ ਪਿਆ ਵਾ ਇਹਦਾ। ਪੁਲਿਸ ਵਾਲੇ ਨੇ ਦੇਖਿਆ ਪਰ ਪੁਲਿਸ ਵਾਲੇ ਨੇ ਬੁਲਾਇਆ ਨੀ ਉਹਨਾਂ ਬੱਚਿਆਂ ਨੂੰ। ਜੀ ਜੀ, ਚਲੋ ਸਾਰਾ ਆਪਣੇ ਬੱਚੇ ਦਾ ਸਕੂਲ ਸਕੂਲ ਬਦਲਤਾ ਜੀ। ਦੂਜੀ ਵਾਰਦਾਤ ਹੋਈ ਸੀ ਮੇਰੇ ਨਾਲ, ਮੈਂ ਐਲੀਵੇਟਰ ਦੇ ਵਿੱਚ ਜਾ ਰਿਹਾ ਸੀ ਜਦੋਂ 25-26 ਸਾਲ ਦਾ ਸੀ, 25-26 ਸਾਲ ਦੇ ਗੋਰੇ ਨੇ ਇੱਕਦਮ ਮੇਰੇ ਸੁਣ ਮਾਰਿਆ, ਮੈਨੂੰ ਕਹਿੰਦਾ ਪੈਕੀ ਗੋ ਹੋਮ। ਮੈਂ ਘਬਰਾ ਕੇ ਥੱਲੇ ਡਿੱਗ ਪਿਆ, ਮੇਰੇ ਅੱਖਾਂ ਮੂਹਰੇ ਹਨੇਰਾ ਆ ਗਿਆ, ਇੰਨੀ ਜ਼ੋਰ ਦੀ ਉਹਨੇ ਸੁਣ ਮਾਰਿਆ। ਦਸਤਾਰ, ਤੁਸੀਂ ਦਸਤਾਰ ਬੰਨੀ ਹੋਈ ਸੀ? ਨਹੀਂ, ਕਲੀਨ ਸ਼ੇਵ ਸੀ ਮੈਂ ਉਦੋਂ। ਕਲੀਨ ਸ਼ੇਵ, ਅੱਛਾ। ਹਾਂਜੀ, ਕਲੀਨ ਸ਼ੇਵ ਸੀ।
ਤੇ ਫਿਰ ਮੈਂ ਉੱਠਿਆ ਤੇ ਮੈਨੂੰ ਮੈਂ ਕਿਹਾ ਕੀ ਕਿਹਾ ਤੂੰ ਕਹਿੰਦਾ ਮੈਂ ਤੈਨੂੰ ਕਿਹਾ ਤੂੰ ਸੁਣਿਆ ਨੀ ਪਾਕੀ ਗੋਮ ਤੇ ਜਦੋਂ ਦੁਬਾਰਾ ਫਿਰ ਮੈਨੂੰ ਮਾਰਨ ਲੱਗਿਆ ਜੇ ਦੁਬਾਰਾ ਮਾਰਦਾ ਉਹਨੇ ਮੇਰੀ ਅੱਖ ਭੰਨ ਲੈਣੀ ਸੀ ਮੇਰੇ ਵੀ ਮੋਟਾ ਕੜਾ ਪਾਇਆ ਸੀ ਮੈਂ ਉਹ ਕੜਾ ਮਾਰਿਆ ਤਾਂ ਬਚਾ ਹੋਇਆ ਸੀ ਹਾਂਜੀ ਪਰ ਮੈਂ ਇਸ ਚੀਜ਼ ਦੇ ਅੱਖ ਵਿੱਚ ਨੀ ਹੈਗਾ ਕੋਰਟ ਦੇ ਵਿੱਚ ਉਹ ਮੈਂ ਆਪਣੀ ਮੈਡੀਕਲ ਰਿਪੋਰਟ ਲੈ ਗਿਆ ਕੋਰਟ ਦੇ ਵਿੱਚ ਮੈਡੀਕਲ ਰਿਪੋਰਟ ਦੇ ਆਧਾਰ ਤੇ ਮੈਂ ਉੱਥੇ ਜਿੱਤਿਆ ਸੀ ਮੇਰੇ ਨਾਲ ਦੋਸਤ ਵੀ ਗਿਆ ਸੀ ਮੇਰੇ ਖਾਤੇ ਜੀ ਚਲੋ ਬਹੁਤ ਮਿਹਰਬਾਨੀ ਜੀ ਇਹ ਸਿਚੁਏਸ਼ਨ ਵੀ ਬਣ ਜਾਂਦੀ ਹੈ ਪਰ ਇਹਦਾ ਮਤਲਬ ਇਹ ਨੀ ਤੁਸੀਂ ਤੁਹਾਡੇ ਵਿਚਾਰ ਉਹਨਾਂ ਬਾਰੇ ਕੀ ਨੇ ਇਹ ਤੁਸੀਂ ਆਪਣੇ ਵਿਚਾਰ ਜਿਹੜੇ ਫਿਰ ਆਪਾਂ ਰੱਖ ਸਕਦੇ ਕਿਤੇ ਫਿਰ ਗੱਲ ਕਰ ਸਕਦੇ ਹਾਂ ਪਰ ਮੁੱਕਦੀ ਗੱਲ ਇਹ ਹੈ ਕਿ ਸਿੱਕੇ ਦੇ ਸਾਰੇ ਪਹਿਲੂ ਹੀ ਸਹੀ ਲੱਗਦੇ ਨੇ ਆਪਾਂ ਨੂੰ ਸਾਰੇ ਆਪੋ ਆਪਣੀ ਜਗ੍ਹਾ ਸਹੀ ਨੇ ਇਹਦਾ ਹੱਲ ਲੱਭਣ ਦੀ ਲੋੜ ਹੈ ਇਹਦੀ ਸਾਡੀ ਜਿਹੜੀਆਂ ਕਮੇਟੀ ਹੈਗੀ ਖਾਸ ਤੌਰ 'ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਨੂੰ ਥੋੜ੍ਹੇ ਜਿਹੇ ਐਕਸ਼ਨ ਲੈ ਕੇ ਕੋਈ ਨਾ ਕੋਈ ਇਹੋ ਜਿਹੇ ਕਾਨੂੰਨ ਪਾਸ ਕਰਵਾਉਣੇ ਚਾਹੀਦੇ ਹਰ ਮੁਲਕ ਦੇ ਵਿੱਚੋਂ ਕਿ ਇਹ ਅਗਰ ਅਸੀਂ ਸਾਡੇ ਧਾਰਮਿਕ ਚਿੰਨ੍ਹ ਨੇ ਇਹਦਾ ਆਹ ਸਾਈਜ਼ ਹੈਗਾ ਇਹਨੂੰ ਤੁਸੀਂ ਅਲਾਓ ਕਰੋ ਹਰ ਜਗ੍ਹਾ ਇੱਕੋ ਹੀ ਸਾਈਜ਼ ਪੂਰੇ ਸਾਰੇ ਮੁਲਕਾਂ ਦੇ ਵਿੱਚ ਅਲਾਓ ਕਰ ਦੇਣ ਚਾਹੇ ਉਹ ਜਹਾਜ਼ ਦੇ ਵਿੱਚ ਬੈਠੇ ਹਾਂ ਚਾਹੇ ਨੌਕਰੀ ਕਰਦੇ ਚਾਹੇ ਅਸੀਂ ਇਸ ਸਕੂਲਾਂ ਦੇ ਵਿੱਚ ਬੱਚੇ ਜਾਂਦੇ ਨੇ ਸੋ ਇਹਦੇ ਨਾਲ ਮੇਰੇ ਖਿਆਲ ਹੱਲ ਹੋ ਸਕਦਾ ਉਮੀਦ ਕਰਦਾ ਪ੍ਰੋਗਰਾਮ ਤੁਹਾਨੂੰ ਵਧੀਆ ਲੱਗਿਆ ਹੋਵੇਗਾ ਮੈਨੂੰ ਆਗਿਆ ਦਿਓ ਈਮੇਲ ਕਰ ਸਕਦੇ ਹੋ jaggi@justbroadcasting.com ਜਾਂ ਫਿਰ info@justbroadcasting.com ਫੇਸਬੁੱਕ ਟਵਿੱਟਰ ਮੇਰਾ ਸੈੱਲ ਨੰਬਰ 209-450-3332 ਕਿਤੇ ਵੀ ਸੰਪਰਕ ਕਰ ਸਕਦੇ ਹੋ ਅਖੀਰ ਦੇ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਖੁਸ਼ ਰਹੋ ਖੁਸ਼ ਰੱਖੋ ਰੱਬ ਰੱਖਾ ਜੀਵੇ ਪੰਜਾਬ ਜੀਵੇ ਪੰਜਾਬੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੇ ਸਰਬੱਤ ਦਾ ਭਲਾ